जस टीवी देख रहे हो तुसीं, मैं केपी सिंह तुहाड़ा स्वागत करता। टू द पॉइंट विच अज गल सियासत दी उस कुर्सी दी करनी है जिस कुर्सी लई एक वक्री खेड खेडी जाती है। पहली बार नहीं खेडी गई, इस तो पहला भी कई बार खेडियां गई हैं, पर इस सब दे विचाले सवाल यह हैगा कि यह खेड कितनी बार खेडी जाएगी। जो कोर्ट के कानूनी तौर पर वार बार इस चुनौती दी जाती है, उसके बावजूद भी यह कोशिश की जाती है। हुण फिर एक बार चुनौती देने की तैयारी हो चुकी है। असी सवाल एक पुछांगे, कुर्सी लई कि खेड टू द पॉइंट में अच्छ गल करनी है लाभ के अहदे की। लाभ के अहदे लिए बहस क्यों कर रहे हैं तुम दस दिए। बहस इस करके कर रहे हैं कि पंजाब मंत्रिमंडल ने लाभ के होर अहदे गैर अयोगता के घेरे में लिया। विधायकों को यह अहदे सामभण से अयोगता के इल्जाम का सामना नहीं करना होगा। पंजाब स्टेट लैजिस्लेचर प्रिवेंशन ऑफ डिसक्वालीफिकेशन एक्ट 1952 सोधा प्रवान। सोधा का उद्देश वर्तमान समय के प्रशासन की आलोचना संबोधित होना, पंजाब सरकार का यह दावा। नवा सैक्शन 1A शामिल किया, जरूरी पत्ते संविधानक बॉडी ते गैर संविधानक बॉडी मुड़ प्रभाषित किए। इस सोधा मुद्दा विधानसभा चुकेंगे, जाहिर है इस मुद्दे सियासत होगी। सुखपाल सिंह खेरा का बयान आ गया, अपने लॉलीपॉप वंडन की तैयारी कर रही है सरकार। डॉक्टर धर्मवीर गांधी का बयान भी आ गया, तो होर पार्टियां ने भी इसते तिखा प्रतिक्रम जाहिर किया है। तो इस सब से असी बहस करनी हैगी है, पर सियासत कहती की है पहले सुन लीए। वो है पंजाब स्टेट लैजिस्लेटिव प्रिवेंशन ऑफ डिसक्वालीफिकेशन एक्ट 1952 के उदे विच कुछ महकमे कुछ पंजाब के बोर्ड जड़े है उन्होंने ऑफिस ऑफ प्रॉफिट मनिया गया सी। इहदा मतलब है कि इन्हां दे चेयरमैन वाइस चेयरमैन या जड़े मैंबरान होणगे वह MLA नहीं बन सकते सी। सो इस तरमीम नाल इन्हां नूं जड़े ये जड़े बोर्ड या कॉरपोरेशन सी इन्हां नूं ऑफिस ऑफ प्रॉफिट जड़े है इनू नहीं समझा जाएगा और इन्हां दी जिहड़ी सदारत या क्यादत है वो MLA कर सकते। तो इसकी भी गवर्नमेंट ऑफ पंजाब ने मंजूरी दे दी गई है। कैप्टन अमरिंदर सिंह विरुद्ध उठ रही MLA दे विच जिहड़ी बगावत सी उन्हों दबाउण दा इह एक राह लभिया कैप्टन साहब ने। मैं समझदा कि पंजाब दा खजाना लटाउणा, पंजाब दी आर्थिक मदहाली जिहड़ी आ पहले उहदी दुहाई खजाना खाली पाउण दी गल्लां कीतियां जांदियां सी। अज अपनी राजसी गद्दी बचाउण लई अपनी पार्टी की सरकार नूं कायम रखण लई अज इस हद तक चले जाणा जिहड़ा ये बैकडोर एंट्री आ, क्योंकि कॉन्स्टिट्यूशन ने एक बार जो बाहर कर दिता कि कोई भी चुनिया होया आदमी ऑफिस ऑफ प्रॉफिट का बेनीफिट्स नहीं लै सकता, तो हुण इहनूं कहिंदे कि चोर दरवाजे राही एक नवां बिल पेश करके कैप्टन साहब इन्हां MLAs नूं कानूनी पोजिशन से या ऑफिस ऑफ प्रॉफिट के लाहेवंद अहद्या से विराजमान कराने जिदा कारपोरेशन के बोर्डा के चेयरमैन ने। जो बिल की अमेंडमेंट की हैगी है ये इसका मकसद सिर्फ एक ही है कि जी कांग्रेस मिनिस्ट्री पूरी होने तो बाद एक असंतुष्टता सी विधायकों हर कोई MP हर कोई MLA मिनिस्टर बनना चाहता है या चीफ पार्लीमेंट की सकत्र बनना चाहता है, उन्होंने काबू करने वास्ते उन्होंने ठल्लन वास्ते या 5 साल राज नूं बनाई रखने वास्ते एक लॉलीपॉप देने वाली गल हैगी है। ताक और वो पंजाब जिहड़ा करजाई पंजाब है 2,15,000-18,000 करोड़ का करजाई है, 28,000 करोड़ हर साल किश जाती है ब्याज के रूप में, जिहड़ा पंजाब ना तो किसानी संकट हल कर पा रहा, ना कोई रुजगार दे पा रहा, ना विद्या दे पा रहा, ना सेहत दे पा रहा, ना वातावरण का सुधार कुछ कर रहा है, हर पासों पंजाब जिहड़ा पिछड़ रहा है। सवाल इस बहस के कोई पुछांगे, सवाल यह पूछा जाएगा कि लाभ के अहद्या से पंजाब कैबिनेट के नवे फैसले किस दी आसा पूरियां होणगियां। इस सवाल से असं चर्चा करांगे, खास पैनल साडा मौजूद हैगा, उन्हां दा तारुफ करा रहे हैं। सरबजीत सिंह तालीवाल सीनियर पत्रकार ने, तालीवाल साहब थोड़ा बहुत स्वागत है। सुदेव सिंह रोपड़ कांग्रेस तो ने, अरविंद मित्तल भारतीय जनता पार्टी तो ने, सतबीर वालिया आम आदमी पार्टी तो, सारे माणा दा बहुत स्वागत करते। जगमोहन सिंह पट्टी सीनियर वकील के तौर साडा मौजूद रहणगे। इन्होंने बहुत पटीशन पाइयां ते लाभ इन्होंने बहुते विधायकों के खोए है कि इन्हों समझ की कोशिश करेंगे हूँ की करने जा रहे हैं। जगमोहन सिंह पट्टी तुहाडा बहुत स्वागत है। सब तो पहला सवाल सुदेव सिंह रोपड़ तुहानूं करना चाहूंगा। सुदेव सिंह रोपड़, वैसे तिन्ने पार्टियां एक दूजे के इल्जाम ही लाउणगियां, क्योंकि तिन्ने पार्टियां इस मामले में घिरदियां आई हैं हमेशा तो ही, हुण पता नहीं एक दूजे के इल्जाम किस तरीके नाल लाउणगियां। सुदेव सिंह रोपड़, तुसीं की कर रहे हो? लॉलीपॉप बंडन दी जिवें ओह गल कर रहे सी, लॉलीपॉप बंडन वाली कोई इहदे विच गल नहीं। इह तां चाहे ओह कोई भी हैगा उहनूं असीं ट्रेनिंग तां देणी है ना, साडे जिहड़े MLA साहिबान ने उहनां नूं असीं
ਉਹਨਾਂ ਜਗ੍ਹਾ ਦੇ ਉੱਤੇ ਲਾ ਕੇ ਕਾਰਪੋਰੇਸ਼ਨ ਲੋਲੀਪੋਪ ਨਹੀਂ ਆ ਗਏ, ਖਜ਼ਾਨਾ ਜ਼ਿਆਦਾ ਆ ਗਿਆ ਤੁਹਾਡੇ ਕੋਲੇ ਜਾਂ ਵਿਧਾਇਕ ਜ਼ਿਆਦਾ ਸਾਂਭੇ ਨਹੀਂ ਜਾ ਰਹੇ? ਨਹੀਂ, ਨਾ ਹੀ ਵਿਧਾਇਕ ਵਾਲੀ ਗੱਲ ਹੈ, ਨਾ ਹੀ ਖਜ਼ਾਨੇ ਵਾਲੀ ਗੱਲ ਹੈ, ਨਾ ਹੀ ਇਹਦੇ ਕੋਲ ਖਜ਼ਾਨੇ ਤੇ ਬਹੁਤਾ ਇਸ ਗੱਲ ਦਾ ਬੋਝ ਪੈਣਾਗਾ। ਇਹ ਤਾਂ ਐਵੇਂ ਇੱਥੇ ਇੱਕ ਗੱਲ ਆਪਾਂ ਕਿਹਾ, ਉਹ ਜਦੋਂ ਕੋਈ ਗੱਲ ਤੋਂ ਪਹਿਲਾਂ ਹੀ ਆਪਾਂ ਉਸਦੀਆਂ ਹੁਣ ਸ਼ੁਰੂ ਕਰਤੀਆਂ, ਇਸ ਦੇ ਉੱਤੇ ਕੋਈ ਇੱਦਾਂ ਦੀ ਗੱਲ ਨਹੀਂ, ਕਿਉਂਕਿ ਜੋ ਪਹਿਲਾਂ ਪਿੜਤਾ ਹੀ ਆ ਅਸੀਂ ਤਾਂ ਉਹਨੂੰ ਚੇਂਜ ਕੀਤਾ। ਜੇ ਪਿਛਲੇ ਸਮੇਂ ਦੇ ਵਿੱਚ ਤਾਂ ਇੱਥੇ ਉਹ ਵੀ ਹੋਇਆ ਜੀ, ਇਹ ਕਿਹੜਾ ਬੋਰਡ ਹੈ ਜੀ, ਇਹ ਮੁਲਾਜ਼ਮ ਭਲਾਈ ਬੋਰਡ, ਉਹ ਮੁਲਾਜ਼ਮ ਭਲਾਈ ਬੋਰਡ ਦਾ ਚੇਅਰਮੈਨ ਕੌਣ ਹੈ ਜੀ, ਉਹ ਮੁਲਾਜ਼ਮਾਂ ਦੀ ਮੀਟਿੰਗ ਦੇ ਵਿੱਚ ਹੁੰਦਾ ਹੀ ਨਹੀਂ ਸੀ, ਉਹਨੂੰ ਬੁਲਾਉਂਦਾ ਹੀ ਨਹੀਂ ਸੀ। ਫਿਰ ਇਹ ਕਿਹੜਾ ਬੋਰਡ ਹੈ ਜੀ, ਇਹ ਬੋਰਡ ਹੋ ਗਿਆ ਜੀ ਰਾਮਗੜੀਆ ਬੋਰਡ, ਇਹ ਹੋ ਗਿਆ ਜੀ ਜੱਟ ਬੋਰਡ, ਇਹ ਹੋ ਗਿਆ ਜੀ ਫਲਾਨਾ ਬੋਰਡ, ਉਹ ਜਿਹੜਾ ਹੈਗਾ ਖਤਮ ਕਰਕੇ ਅਸੀਂ ਘੱਟੋ ਘੱਟ ਉਹ ਹੈਗਾ ਵੀ ਇਹ ਜਿਹੜੇ ਸਾਡੇ MLA ਸਾਹਿਬਾਨ ਨੇ ਉਹਨਾਂ ਨੂੰ ਪਾਇਆ। ਔਰ ਇਹ ਵੀ ਜ਼ਰੂਰੀ ਨਹੀਂ ਵੀ ਸਾਰੇ MLA ਸਾਹਿਬਾਨ ਨੇ ਉਹਨਾਂ 'ਤੇ ਲੱਗਣਾ, ਉਹ ਤਾਂ ਇੱਕ ਆਪਣਾ ਜਿਹੜਾ ਸੀਗਾ ਅਸੀਂ ਉਸ 'ਚ ਅਮੈਂਡਮੈਂਟ ਲੈ ਕੇ ਆਉਂਦੀ ਆ, ਔਰ ਇਹਦੇ ਉੱਤੇ ਕੋਈ ਖਾਸ ਹੋਰ ਕੁਛ ਨਹੀਂ ਹੈਗਾ। ਅਰਵਿੰਦ ਮਿੱਤਲ ਸਾਹਿਬ, ਕੋਈ ਰੌਲਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਫਿਰ? ਅਸਲ ਚ ਕੀ ਹੈ, ਪਿਛਲੇ ਦਿਨਾਂ ਚ ਅਸੀਂ ਅਖਬਾਰਾਂ ਚ ਪੜ੍ਹਦੇ ਰਹੇ ਹਾਂ ਕਿ ਕਾਂਗਰਸ ਦੇ ਕੁਛ MLA ਰੌਲਾ ਪਾਉਂਦੇ ਰਹੇ ਹੈ ਕਿ ਜਿਹੜੇ ਡਿਸਸੈਟਿਸਫਾਈਡ ਸੀ, ਜਿਹਨਾਂ ਚੋਂ ਕੁਲਜੀਤ ਸਿੰਘ ਨਾਗਰਾ, ਜਿਹਨਾਂ ਚ ਰਕੇਸ਼ ਪਾਂਡੇ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਹੋਰ ਕੁਛ MLA ਇਹਨਾਂ ਦੇ ਰੌਲਾ ਪਾਉਂਦੇ ਰਹੇ ਕਿ ਵੀ ਸਾਨੂੰ ਜੋ ਸਾਡਾ ਬਣਦਾ ਹੱਕ ਸੀ ਉਹ ਸਾਨੂੰ ਨਹੀਂ ਮਿਲਿਆ। ਇਹ ਸਾਰੀ ਕਵਾਇਦ ਜਿਹੜੀ ਹੈ ਉਹਨਾਂ ਨੂੰ ਐਡਜਸਟ ਕਰਨ ਵਾਸਤੇ ਹੋ ਰਹੀ ਹੈ। ਜਿਸ ਤਰ੍ਹਾਂ ਬੋਰਡਾਂ ਦੀ ਗੱਲ ਕੀਤੀ ਹੈ, ਜੇ ਸਿਰਫ ਬੋਰਡਾਂ ਤੱਕ ਹੀ ਸੀਮਿਤ ਸੀ ਤਾਂ ਫਿਰ ਇਹ ਅਮੈਂਡਮੈਂਟ ਕਰਨ ਦੀ ਕੀ ਲੋੜ ਸੀ? ਤੁਸੀਂ ਉਹ ਬੋਰਡ ਭੰਗ ਕਰ ਦਿੱਤੇ, ਨਵੇਂ ਬੋਰਡ ਨਾ ਕੰਸਟੀਟਿਊਟ ਕਰਦੇ। ਐਕਚੁਅਲੀ ਕੀ ਹੈ ਕਿ ਇਹ ਆਪਣੇ MLAs ਨੂੰ ਸੈਟਿਸਫਾਈ ਕਰਨਾ ਚਾਹੁੰਦੇ ਹੈ, ਕਿਉਂਕਿ ਹੁਣ ਕੈਬਨਿਟ ਦੇ ਵਿੱਚ ਜਿਹੜੀ ਮਿਨਿਸਟਰੀ ਹੈ ਉਹਦੇ 'ਚ ਤਾਂ ਠੀਕ ਹੈ। ਅਰਵਿੰਦ ਮਿੱਤਲ ਸਾਹਿਬ, ਅਰਵਿੰਦ ਮਿੱਤਲ ਸਾਹਿਬ, ਤੁਸੀਂ ਕਿਸ ਤਰੀਕੇ ਨਾਲ ਇਲਜ਼ਾਮ ਲਗਾ ਲੈਂਦੇ ਹੋ, ਕਿਉਂਕਿ ਤੁਹਾਡੇ ਵੀ ਆਪਦੇ MLA ਕਿੰਨੇ ਫਸੇ ਰਹੇ ਆ, ਚਾਹੇ ਮੈਂ ਮੱਧ ਪ੍ਰਦੇਸ਼ ਦੀ ਗੱਲ ਕਰਾਂ, ਚਾਹੇ ਮੈਂ ਹਰਿਆਣੇ ਦੀ ਗੱਲ ਕਰਾਂ, ਤੁਸੀਂ ਨੈਤਿਕਤਾ ਭੁੱਲ ਗਏ ਹੋ? ਨਹੀਂ ਨਹੀਂ, ਪਾਰਲੀਮੈਂਟਰੀ ਸੈਕਟਰੀ, ਚੀਫ ਪਾਰਲੀਮੈਂਟਰੀ ਸੈਕਟਰੀ ਦਾ ਜਿਹੜਾ ਚੱਲਿਆ ਸੀ ਉਹ ਕੋਈ ਨਵਾਂ ਨਹੀਂ ਸੀ, ਇਹ ਪਹਿਲੇ ਵੀ ਸੀਗਾ ਪਾਰਲੀਮੈਂਟ ਦੇ ਵਿੱਚ ਮਿਨਿਸਟਰ ਦੀ ਹੈਲਪ ਵਾਸਤੇ। ਇਹ ਪ੍ਰੋਸੈਸ ਬੜੀ ਦੇਰ ਤੋਂ ਲਗਾਤਾਰ ਚੱਲਿਆ ਆ ਰਿਹਾ ਸੀ। ਸੁਭਾਸ਼ ਜੀ ਬੜੇ ਸੀਨੀਅਰ ਪਾਰਲੀਮੈਂਟ ਉਹਦੇ 'ਚ ਆਪਣੇ ਪਾਰਲੀਮੈਂਟ ਦੇ ਵਿੱਚ ਸੈਕਟਰੀ ਰਹੇ ਹੈ, ਉਹਨਾਂ ਦਾ ਵੀ ਮੈਂ ਇੱਕ ਵਾਰੀ ਪੜ੍ਹਿਆ ਸੀ ਸਾਰਾ, ਉਹਦੇ 'ਚ ਵੀ ਉਹਨਾਂ ਨੇ ਸਾਰਾ ਦੱਸਿਆ ਸੀ ਕਿ ਪਾਰਲੀਮੈਂਟਰੀ ਸੈਕਟਰੀ ਪਹਿਲੇ ਵੀ ਹੁੰਦੇ ਰਹੇ ਹੈ, ਪਾਰਲੀਮੈਂਟਰੀ ਸੈਕਟਰੀਸ ਕਰਕੇ ਬਣਾਏ ਗਏ, ਪੰਜਾਬ 'ਚ ਵੀ ਬਣਾਏ ਸੀ ਸਰਕਾਰ ਨੇ, ਪਿਛਲੀ ਸਰਕਾਰ ਨੇ ਵੀ ਬਣਾਏ ਸੀ। ਲੇਕਿਨ ਜਦੋਂ ਹਾਈਕੋਰਟ ਦਾ ਫੈਸਲਾ ਆਇਆ ਸੀ ਇੱਕ ਹਿਮਾਚਲ ਪ੍ਰਦੇਸ਼ ਦੀ ਹਾਈਕੋਰਟ ਦਾ, ਤਾਂ ਅਸੀਂ ਉਹਨਾਂ ਦੇ ਵਾਪਸ ਲੈ ਲਿੱਤੇ ਸੀ, ਪਰ ਚੇਅਰਮੈਨ ਬੋਰਡਾਂ ਦੇ ਜਾਂ ਕਾਰਪੋਰੇਸ਼ਨਸ ਦੇ ਨਹੀਂ ਅਸੀਂ ਕਦੇ ਵੀ ਇਸ ਤਰੀਕੇ ਦੇ ਨਾਲ ਅਮੈਂਡਮੈਂਟ ਕਰਕੇ ਲਾਏ। ਹਿਮਾਚਲ ਦੇ ਵਿੱਚ ਫਿਰ ਦੁਬਾਰਾ ਲਗਾ ਦਿੱਤੇ ਗਏ। ਤੁਸੀਂ ਖੁਦ ਵਕੀਲ ਹੋ ਮਿੱਤਲ ਸਾਹਿਬ, ਕੋਰਟ ਦੀ ਗੱਲ ਨਹੀਂ ਮੰਨਦੇ? ਨਹੀਂ ਨਹੀਂ, ਬਿਲਕੁਲ ਕੋਰਟ ਦੇ ਹੁਕਮ ਦੀ ਪਾਲਣਾ ਕਰਦੇ ਹਾਂ। ਕੋਰਟ ਨੇ ਜਦੋਂ ਵੀ ਕਿਤੇ ਕੋਈ ਗੱਲ ਕੀਤੀ ਹੈ, ਕੋਰਟ ਨੂੰ ਇੰਟਰਵੀਨ ਕਰਨਾ ਹੀ ਪਊਗਾ। ਨਹੀਂ ਨਹੀਂ, ਕੋਰਟ ਨੂੰ ਇੰਟਰਵੀਨ ਨਹੀਂ ਕਰਨਾ ਪੈਣਾ, ਅਸੀਂ ਤਾਂ ਉਹਦੇ ਵਾਸਤੇ ਰੂਲਸ ਵੀ ਬਣਾਏ ਸੀ। ਲੇਕਿਨ ਜਦੋਂ ਹਾਈਕੋਰਟ ਨੇ ਕਿਹਾ ਵੀ ਨਹੀਂ ਅਸੀਂ ਇਹਨਾਂ ਨੂੰ ਨਹੀਂ ਮੰਨਦੇ, ਅਸੀਂ ਉਸ ਤੋਂ ਬਾਅਦ ਉਹਨਾਂ ਦੇ ਰਿਜ਼ਾਈਨ ਲੈ ਲਿੱਤੇ ਸੀ। ਠੀਕ ਹੈ, ਸਵੀਜ਼ ਵਾਲੀ ਆਉਂਗਾ ਤੁਹਾਡੇ। ਸਰਜੀਤ ਧਾਲੀਵਾਲ ਸਾਹਿਬ, ਇੱਕ ਪੱਤਰਕਾਰ ਇਸ ਪੂਰੇ ਪ੍ਰਕਰਨ ਨੂੰ ਕਿਸ ਤਰੀਕੇ ਨਾਲ ਦੇਖਦਾ ਜਿਹੜਾ ਸਭ ਕੁਝ ਹੋਇਆ ਹੈ? ਗੱਲ ਨਾ ਤਾਂ ਲੋਲੀਪੌਪ ਦੇ ਜੀ, ਨਾ ਹੀ ਕਾਨੂੰਨ ਦੀ ਅਮੈਂਡਮੈਂਟ ਦੀ ਹੈ, ਗੱਲ ਹੈਗੀ MLA ਦੀ ਗਰੀਡ ਦੀ। ਭੁੱਖ ਕਿੱਥੋਂ ਤੱਕ ਚਲੀ ਗਈ ਹੈ ਸਿਆਸਤਦਾਨਾਂ ਦੀ, ਮੈਂ ਥੋੜ੍ਹਾ ਤੁਹਾਡੀ ਗੱਲ ਨੂੰ ਅੱਗੇ ਵਧਾਉਂਦਾ, ਇਹ ਪੋਲੀਟੀਕਲ ਬ੍ਰਾਈਬ ਹੈ? ਬਿਲਕੁਲ, ਉਹਦਾ ਅੰਤ ਹੀ ਨਹੀਂ ਕੋਈ ਰਿਹਾ। ਤੁਸੀਂ ਲੱਖ ਜਾਂ 2 ਲੱਖ ਬੰਦੇ ਕਾਂਸੀ 'ਚ ਹੁੰਦਾ ਵੋਟਰ, ਉਹਦੇ ਵਿੱਚੋਂ 40-30-40 ਹਜ਼ਾਰ ਕਿਸੇ ਪਾਰਟੀ ਦਾ ਵਰਕਰ ਹੁੰਦਾ ਹੈ, ਉਹਦੇ 'ਚ ਛਾਂਟ ਕੇ ਇੱਕ MLA ਨੂੰ ਟਿਕਟ ਦਿੱਤੀ ਹੈ ਕਿ ਤੂੰ ਭਾਈ ਤੂੰ ਸਾਡਾ ਨੁਮਾਇੰਦਾ, ਤੂੰ ਖੜ੍ਹਾ ਹੋਈ ਇੱਥੇ। ਫਿਰ ਉਹ ਆਪਣੇ ਵਰਕਰਾਂ ਨੂੰ ਜਿਹੜੀ ਦੀ ਸਪੋਰਟ ਕਰਦੇ ਆ ਉਸ ਇਲਾਕੇ ਵਿੱਚ, ਉਹਨਾਂ ਨੂੰ ਕਹਿੰਦਾ ਕਿ ਮੈਂ ਜੇ MLA ਬਣ ਗਿਆ ਮੈਂ ਤੁਹਾਨੂੰ ਇੱਥੇ ਐਡਜਸਟ ਕਰਾਵਾਂਗਾ, ਮੈਂ ਉੱਥੇ ਕਰਾਵਾਂਗਾ। ਉਹਨਾਂ ਨੂੰ ਤਾਂ ਕੀ ਐਡਜਸਟ ਕਰਵਾਉਣਾ ਸੀ, ਹੁਣ ਆਪ ਐਡਜਸਟ ਹੋਣ ਵਾਸਤੇ ਉਹ ਮਤਲਬ ਵੀ ਰੋਜ਼ ਕਹਿੰਦੇ ਹੈ, ਇੱਧਰ ਉੱਧਰ ਭੱਜੇ ਫਿਰਦੇ MLA, ਕਦੇ ਕਿਸੇ ਕਦੇ ਰਾਹੁਲ ਨੂੰ ਮਿਲਦੇ ਹੈ, ਕਦੇ ਕਿਸੇ ਨੂੰ ਹੋਰ ਮਿਲਦੇ ਹੈ, ਕਦੇ CM 'ਤੇ ਪ੍ਰੈਸ਼ਰ ਪਾਉਂਦੇ ਆ। ਅਸਲ ਵਿੱਚ ਸਾਡੇ ਸਿਆਸਤਦਾਨਾਂ ਵਿੱਚ ਭੁੱਖ ਦੀ ਕੋਈ ਸੀਮਾ ਨਹੀਂ ਰਹੀ। ਉਹ ਚਾਹੁੰਦਾ ਵੀ ਇੱਕ ਅਹੁਦਾ ਤਾਂ ਮਿਲਿਆ ਕਿ ਦੂਜੇ ਨੂੰ ਕਿਵੇਂ ਹੱਥ ਮਾਰਿਆ ਜਾਵੇ ਫਟਾਫਟ। ਉਹ ਨਹੀਂ ਦੇਖਦਾ ਕਿ ਜਿਹੜੇ ਵਰਕਰਾਂ ਨੇ ਮੇਰੀ ਸਪੋਰਟ ਕੀਤੀ ਹੈ, ਜਿਹੜੇ ਥੱਲੇ ਗਰਾਊਂਡ ਲੈਵਲ 'ਤੇ ਜਿਹੜੇ ਬੰਦੇ ਮੇਰੇ ਨਾਲ ਚੱਲੇ ਨੇ ਇਲੈਕਸ਼ਨਾਂ ਵਿੱਚ, ਮੈਂ ਉਹਨਾਂ ਦਾ ਕੋਈ ਇੰਟਰਸਟ ਦੇਖਾਂ, ਉਹਨਾਂ ਨੂੰ ਐਡਜਸਟ ਕਰਾਵਾਂ, ਉਹਨਾਂ ਦੇ ਬੱਚਿਆਂ ਨੂੰ ਤਾਂ ਐਡਜਸਟ ਕਰਾਵਾਂ, ਉਹ ਨਹੀਂ ਦੇਖਦੇ ਹੈਗੇ। ਨੰਬਰ ਗੱਲ ਤਾਂ ਇੱਕ ਵੱਡੀ ਗੱਲ ਇਹ ਹੈ, ਦੂਜੀ ਗੱਲ ਹੈ ਕਿ ਕਾਨੂੰਨ ਆਪਣੇ ਆਪ 'ਚ ਹੀ ਬੇਤੁਕਾ ਹੈਗਾ। ਅਸੀਂ ਇਹ ਜਿਹੜਾ ਕਾਨੂੰਨ ਲਿਆ ਹੈ ਇੰਗਲੈਂਡ ਤੋਂ ਲਿਆ 1952 'ਚ, ਸਮਝ ਗਏ ਨਾ, ਕਿ ਇਹ ਕਾਨੂੰਨ ਆਪਣੇ ਆਪ 'ਚ ਇਹ ਅਮਰੀਕਾ 'ਚ ਵੀ ਹੈਗਾ, ਹੋਰ ਬਹੁਤ ਸਾਰੇ ਦੇਸ਼ਾਂ 'ਚ ਵੀ ਹੈਗਾ, ਇਕੱਲੇ ਸਾਡੇ ਦੇਸ਼ ਵਿੱਚ ਨਹੀਂ ਹੈਗਾ। ਕਿਉਂ ਬੇਤੁਕਾ ਹੈਗਾ? ਇਹਦਾ ਇੱਕ ਮੁੱਖ ਮੁੱਦਾ ਹੈਗਾ ਕਿ ਜਿਹੜਾ MLA ਹੈ ਉਸਨੂੰ ਐਗਜੈਕਟਿਵ ਤੋਂ ਇੰਡੀਪੈਂਡੈਂਟ ਰੱਖਣਾ ਹੈ, ਠੀਕ ਹੈ, ਤਾਂ ਕਿ ਉਹ ਜਿਹੜਾ ਐਗਜੈਕਟਿਵ ਦੇ ਪ੍ਰਭਾਵ ਥੱਲੇ ਆ ਕੇ ਕੋਈ ਇਹੋ ਜਿਹਾ ਸਿਆਸੀ ਮਤਲਬ ਆਪਣੀ ਸੋਚ ਦੇ ਖਿਲਾਫ ਕੰਮ ਨਾ ਕਰਦੇ ਜਿਹੜਾ ਕਿ
ਆਪਣਾ ਉੱਥੋਂ ਦੀ ਸਟੇਟ ਦੇ ਇੰਟਰਸਟ ਦੇ ਉਲਟ ਹੋਵੇ। ਬਿਲਕੁਲ ਠੀਕ ਹੈ, ਕਾਨੂੰਨ ਇਹ ਕਹਿੰਦਾ। ਕਹਿਣ ਦਾ ਮਤਲਬ ਇਹ ਹੈ ਕਿ ਉਹ ਜਿਹੜਾ ਚੀਫ ਮਿਨਿਸਟਰ ਹੈ, ਮੁੱਖ ਮੰਤਰੀ ਉਸ ਸਮੇਂ ਦਾ, ਉਹਦੇ ਪ੍ਰਭਾਵ ਥੱਲੇ ਆ ਕੇ ਕੋਈ ਇਹੋ ਜਿਹਾ ਗਲਤ ਪਾਸੇ ਵੋਟ ਨਾ ਹੋਵੇ। ਹੁਣ ਇਸ ਸੋਧ ਮੁਤਾਬਕ ਸਪੀਕਰ ਵਜੋਂ ਨਿਯੁਕਤੀ ਕੀਤੀ ਜਾਊਗੀ? ਨਹੀਂ ਨਹੀਂ, ਸਪੀਕਰ ਨਿਯੁਕਤੀ ਕਰੂਗਾ, ਸਪੀਕਰ ਨਹੀਂ ਕੋਈ ਵੀ ਕਰੇ, ਪਰ ਐਗਜ਼ੀਕਟਿਵ ਦੇ ਤਾਂ ਅੰਡਰ ਹੋ ਗਿਆ ਨਾ, ਜਿਹੜਾ ਬੋਰਡ ਹੋਏਗਾ ਅਲਟੀਮੇਟਲੀ, ਬੋਰਡ ਕਾਰਪੋਰੇਸ਼ਨ ਜਿਹੜੀ ਵੀ ਹੋਏਗੀ ਉਹ ਅਲਟੀਮੇਟਲੀ ਕਿਸੇ ਮੰਤਰੀ ਦੇ ਅੰਡਰ ਹੋਏਗੀ ਪਹਿਲਾ ਨੰਬਰ ਇੱਕ ਤਾਂ, ਯਾਨੀ ਕਿ ਪੋਲੀਟੀਕਲ ਪ੍ਰੈਸ਼ਰ ਉੱਤੇ ਰਹੂਗਾ, ਮੰਤਰੀ ਸੀਐਮ ਦੇ ਅੰਡਰ ਹੋਏਗਾ, ਠੀਕ ਹੈ ਨਾ, ਤਾਂ ਪ੍ਰੀ ਪ੍ਰੈਸ਼ਰ ਰਹੇਗਾ, ਕੱਲ ਨੂੰ ਕਹਿਣਗੇ ਤੂੰ ਤਾਂ ਚੇਅਰਮੈਨ ਲਾਇਆ, ਤੂੰ ਕਿਵੇਂ ਵੋਟ ਉਲਟ ਪਾ ਰਿਹਾ। ਪਰ ਇਹਦੇ ਸਭ ਤੋਂ ਵੱਡੀ ਕੰਟਰਾਡਿਕਸ਼ਨ ਹੈਗੀ ਕਿ ਐਂਟੀ ਡਿਫੈਕਸ਼ਨ ਲਾਅ ਹੈਗਾ ਸਾਡਾ, ਐਂਟੀ ਡਿਫੈਕਸ਼ਨ ਲਾਅ ਵੀ ਪਾਵਰ ਆਉਂਦਾ ਕਹਿੰਦਾ ਆਪਣਾ ਪਾਰਟੀ ਪ੍ਰਧਾਨ ਨੂੰ ਅਤੇ ਕਹਿੰਦਾ ਸੀਐਮ ਨੂੰ, ਉਹਦਾ ਉਹ ਸੀਐਮ ਦੇ ਕਹਿਣ ਦੇ ਉਲਟ ਉਹ ਵੀ ਵੋਟ ਨਹੀਂ ਪਾ ਸਕਦੇ, ਵਿਪ ਜਾਰੀ ਹੋ ਜਾਂਦਾ ਉੱਥੇ। ਜਿਹੜੀ ਇਹ ਆਪਸ ਵਿੱਚ ਦੋਨਾਂ ਐਕਟਾਂ ਦੀ ਬਹੁਤ ਵੱਡੀ ਕੰਟਰਾਡਿਕਸ਼ਨ ਹੈਗੀ ਆਪਸ ਵਿੱਚ, ਜੇ ਆਪਾਂ ਸਮਝੀਏ। ਬਾਕੀ ਵਕੀਲ ਸਾਹਿਬਾਨ ਬੈਠੇ, ਮੈਂ ਤਾਂ ਠੀਕ, ਮੈਂ ਤਾਂ ਕੀਤਾ ਉਹ ਨਹੀਂ ਕੀਤਾ, ਕਿਉਂਕਿ ਜੇ ਤੁਸੀਂ ਉੱਥੇ ਵਿਪ ਜਾਰੀ ਕਰਦੇ ਹੋ ਉੱਥੇ ਕਹਿਣਗੇ ਬੋਰਡ ਤੁਸੀਂ ਇਹਦੇ ਹੱਕ ਨਹੀਂ ਪਾਉਣੀ ਇਸ ਮਸਲੇ ਦੇ, ਜਾਂ ਤੁਸੀਂ ਬਾਹਰ ਵੀ ਕੋਈ ਫੈਸਲਾ MLA ਨਹੀਂ ਲੈ ਸਕਦਾ ਜਿਹੜਾ ਕਿ ਤੁਸੀਂ ਉਹਦੇ ਉਲਟ ਜਾ ਸਕਦੇ ਹੋ ਉਸ ਪਾਰਟੀ ਦੇ ਜਾਂ ਉਸ CM ਦੇ, ਤੇ ਫਿਰ ਇਸ ਲਾਅ ਦਾ ਕੀ ਮਤਲਬ ਰਹਿ ਗਿਆ? ਠੀਕ ਹੈ, ਇਸ ਲਾਅ ਦਾ ਮੇਰੇ ਖਿਆਲ 'ਚ ਕੋਈ ਮਤਲਬ ਨਹੀਂ ਹੈਗਾ, ਇਹ ਬੇਤੁਕਾ ਲਾਅ ਹੈ, ਬੇਤੁਕਾ ਲਾਅ ਹੈ। ਚਲੋ ਇੱਕ ਛੋਟਾ ਜਿਹਾ ਬ੍ਰੇਕ, ਡਿਫੈਕਸ਼ਨ ਲਾਅ ਤੋਂ ਬਾਅਦ ਇਹਦੀ ਕੋਈ ਵੈਲਿਊ ਨਹੀਂ। ਠੀਕ ਹੈ, ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਪੱਟੀ ਸਾਹਿਬ ਵੀ ਸਾਡੇ ਕੋਲ ਬੈਠੇ ਹੈਗੇ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂ ਕਿ ਕਾਨੂੰਨ ਕਹਿੰਦਾ ਕੀ ਹੈਗਾ ਅਤੇ ਵਾਰ ਵਾਰ ਪਟੀਸ਼ਨ ਪਾਉਂਦੇ ਕਿਉਂ ਹੈਗੇ ਆ, ਜੇ ਪਟੀਸ਼ਨ ਪਾਉਂਦੇ ਆ ਤਾਂ ਉਸ ਪਟੀਸ਼ਨ ਦਾ ਹੱਲ ਨਿਕਲਦਾ ਕੀ ਹੈਗਾ, ਸਿਆਸਤ ਦੇ ਕੰਟਰੋਲ ਹੇਠ ਜਿਹੜੀਆਂ ਚੀਜ਼ਾਂ ਹੈਗੀਆਂ ਉਸ ਕੰਟਰੋਲ ਨੂੰ ਕਿਵੇਂ ਹਟਾਇਆ ਜਾਵੇ, ਇਹ ਸਾਰੀਆਂ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂ। ਕੁਰਸੀ ਲਈ ਕਿਹੜੀ ਖੇਡ ਖੇਡੀ ਜਾ ਰਹੀ ਹੈ, ਆਪਦੀ ਕੁਰਸੀ ਬਚਾਉਣੀ ਹੈ ਜਾਂ MLS ਨੂੰ ਲੋਲੀ ਪੌਪ ਦੇਣਾ ਹੈਗਾ, ਇਹ ਵਿਰੋਧੀ ਪਾਰਟੀਆਂ ਸਵਾਲ ਚੁੱਕ ਰਹੀਆਂ। ਬ੍ਰੇਕ ਤੋਂ ਵਾਪਸ ਆ ਗਏ। ਲਾਭ ਦੇ ਅਹੁਦਿਆਂ 'ਤੇ ਪੰਜਾਬ ਕੈਬਨਿਟ ਦੇ ਨਵੇਂ ਫੈਸਲੇ ਨਾਲ ਕਿਸ ਦੀਆਂ ਆਸਾਂ ਪੂਰੀਆਂ ਹੋਣਗੀਆਂ? ਜਗਮੋਹਨ ਸਿੰਘ ਪੱਟੀ ਸਾਹਿਬ, ਤੁਹਾਡੀ ਆਸ ਪੂਰੀ ਹੋ ਰਹੀ ਹੈ, ਤੁਸੀਂ ਇੱਕ ਹੋਰ ਰੇਟ ਤਿਆਰ ਕਰ ਲਓਗੇ? ਨਹੀਂ, ਮੇਰੀ ਆਸ ਤਾਂ ਕੀ ਪੂਰੀ ਹੋਣੀ ਹੈ, ਅਗਰ ਜੇ ਮੈਂ ਇਹ ਕਹਾਂ ਵੀ ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਉਹਨਾਂ ਦੇ ਹੱਕਾਂ ਦੀ ਗੱਲ ਕਰਦਾ ਔਰ ਪੰਜਾਬ ਦੇ ਖਜ਼ਾਨੇ ਦੀ ਪਹਿਰੇਦਾਰੀ ਕਰਦਾ, ਤਾਂ ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕਿਉਂਕਿ ਜਦੋਂ ਵੀ ਕੋਈ ਵੀ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਵੀ ਪੋਲੀਟੀਕਲ ਗਰੀਡ ਜਿਹੜੀ ਹੈ ਉਹ ਕਿਉਂ ਇਹ ਵਰਡ ਸਬਸਟੀਚਿਊਟ ਕਰਨਾ ਪੈ ਗਿਆ, ਜਿੱਥੇ ਇੱਕ ਭਾਵਨਾ ਹੁੰਦੀ ਸੀਗੀ ਪਾਰਟੀ ਦੀ ਕੰਮ ਕਰਨ ਦੀ, ਉਹ ਭਾਵਨਾ ਕਿਉਂ ਖਤਮ? ਮੈਂ ਇੱਕ ਸ਼ਬਦ ਹੋਰ ਨਾਲ ਜੋੜਿਆ ਸੀ, ਪੋਲੀਟੀਕਲ ਬ੍ਰਾਈਬ ਵੀ ਹੈ। ਪੋਲੀਟੀਕਲ ਬ੍ਰਾਈਬ ਵੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪੋਲੀਟੀਕਲ ਬ੍ਰਾਈਬ ਜਾਂ ਪੋਲੀਟੀਕਲ ਗਰੀਡ, ਵਨ ਐਟ ਦੀ ਸੇਮ ਥਿੰਗ, ਜੋ ਮੈਂ ਫੀਲ ਕਰਦਾ। ਲੇਕਿਨ ਜਦੋਂ ਇਲੈਕਸ਼ਨ ਲੜਦੇ ਨੇ ਸਾਡੇ ਵੀਰ, ਉਦੋਂ ਇਹ ਕਹਿੰਦੇ ਨੇ ਜੀ ਅਸੀਂ ਲੋਕਾਂ ਦੇ ਸੇਵਕ ਹਾਂ। ਇਹ ਕਿਹੋ ਜਿਹੇ ਸੇਵਕ ਨੇ? ਇਹ ਇੱਕ ਆਪਣੇ ਆਪ ਵਿੱਚ ਡੈਫੀਨੇਸ਼ਨ ਹੈ ਜਿਹਨੂੰ ਰੀਡਿਫਾਈਨ ਕਰਨ ਦੀ ਜ਼ਰੂਰਤ ਹੈ, ਔਰ ਲੋਕਾਂ ਨੂੰ ਇਸ ਤਰ੍ਹਾਂ ਕਰਕੇ ਕਿਸੇ ਤਰ੍ਹਾਂ ਵੀ ਖਿਲਵਾੜ ਨਹੀਂ ਉਡਾਇਆ ਜਾ ਸਕਦਾ, ਨਾ ਤਾਂ ਖਜ਼ਾਨੇ ਦਾ, ਨਾ ਪੰਜਾਬ ਦੇ ਲੋਕਾਂ ਦਾ, ਅਤੇ ਨਾ ਹੀ ਪੰਜਾਬ। ਉਹ ਤਾਂ ਕਹਿੰਦੇ ਖਜ਼ਾਨੇ 'ਤੇ ਕੋਈ ਬੋਝ ਨਹੀਂ ਪੈਣਾ, ਤੁਸੀਂ ਕਹਿੰਦੇ ਮੈਂ ਖਜ਼ਾਨੇ ਦਾ ਪਹਿਰੇਦਾਰ ਹਾਂ। ਮੈਂ ਜਿਹੜਾ ਇਸ ਚੀਜ਼ ਨਾਲ ਸਹਿਮਤ ਨਹੀਂ ਵੀ ਖਜ਼ਾਨੇ 'ਤੇ ਬੋਝ ਨਹੀਂ ਪੈਂਦਾ। ਅਗਰ ਜੇ ਇੰਨੀ ਹੀ ਜ਼ਰੂਰਤ ਹੈ ਇਸ ਕਾਂਗਰਸ ਗੌਰਮੈਂਟ ਦੇ ਵਿੱਚ, ਤਾਂ ਬ੍ਰਿਟੇਨ ਦੀ ਜਿਹੜੀ ਪ੍ਰਾਈਮ ਮਿਨਿਸਟਰ, ਬ੍ਰਿਟੇਨ ਦੇ ਪ੍ਰਾਈਮ ਮਿਨਿਸਟਰ ਸੀ ਮਿਸਟਰ ਕੈਮਰਨ, ਉਹਨਾਂ ਨੇ 2000 ਦੇ ਵਿੱਚ ਜਦੋਂ ਆਏ ਨੇ, ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ 2010 ਵਿੱਚ ਆਏ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਮੇਰੀ ਗੌਰਮੈਂਟ ਜਿਹੜੀ ਹੈ ਨਾਟ ਈਵਨ ਏ ਸਿੰਗਲ ਪਾਊਂਡ ਵਿਦਡਰਾ ਕਰਨਗੇ ਫਰੋਮ ਦੀ ਗੌਰਮੈਂਟ ਟ੍ਰੇਜਰੀ। ਔਰ ਉਸ ਤੋਂ ਬਾਅਦ ਫਿਰ ਜਦੋਂ ਸੈਕਿੰਡ ਟਾਈਮ ਰਿਪੀਟ ਹੋਈ ਹੈ, ਉਹਨਾਂ ਨੇ ਕਿਹਾ ਸੀ ਅਸੀਂ 2020 ਤੱਕ ਸਾਡੀ ਟਰਮ ਹੈ ਔਰ ਅਸੀਂ ਫਿਰ ਦੁਬਾਰਾ ਕੋਈ ਵੀ ਸੈਲਰੀ ਨਹੀਂ ਲਵਾਂਗੇ। BBC ਨੇ ਉਹਨਾਂ 'ਤੇ ਸਵਾਲ ਕੀਤਾ ਸੀਗਾ ਤੁਹਾਡੇ ਇੰਨੇ ਕੁ ਕੰਮ ਨਾਲ ਕਿੰਨਾ ਕੁ ਵੱਡਾ ਫਰਕ ਪੈ ਜਾਏਗਾ, ਆਲਰੇਡੀ ਜਿਹੜਾ ਇੰਗਲੈਂਡ ਹੈ ਉਹ ਕਾਫ਼ੀ ਰਿਚ ਕੰਟਰੀ ਮੰਨਿਆ ਗਿਆ ਹੈ, ਉਹ ਡਿਵੈਲਪ ਕੰਟਰੀ ਦੀ ਜਿਹੜੇ ਘੇਰੇ ਤੋਂ ਇਹ ਕਾਫ਼ੀ ਬਾਹਰ ਹੈ, ਉਨ੍ਹਾਂ ਦੇਸ਼ ਮੰਨਿਆ ਗਿਆ। ਔਰ ਉਹਨਾਂ ਨੇ ਕਿਹਾ ਸੀ ਲੈਟ ਇਟ ਬੀ ਏ ਪਿਨਟ, ਏ ਸਮਾਲ ਬੈਨੀਫਿਟ ਟੂ ਮਾਈ ਕੰਟਰੀ ਵਿਲ ਹੈਲਪ ਦੀ ਐਂਟਾਇਰ ਨੇਸ਼ਨ, ਵੀ ਆਰ ਵਨ ਨੇਸ਼ਨ ਐਂਡ ਵੀ ਸਟੈਂਡ ਐਜ਼ ਏ ਵਨ ਨੇਸ਼ਨ। ਸਾਡੀ ਜਿੰਨੀ ਵੀ ਪੋਲੀਟੀਕਲ ਸੈਟਅਪ ਹੈ ਉਹਦੇ ਵਿੱਚ ਵਨ ਨੇਸ਼ਨ ਦਾ ਕੰਸੈਪਟ ਨਹੀਂ, ਉਹਦੇ ਵਿੱਚ ਆਪਣਾ ਆਪਣਾ ਕੰਮ ਹੈ। ਜੇ ਤੁਸੀਂ ਕੱਲ੍ਹ ਦੇ TV ਚੈਨਲ ਦੀ ਰਿਪੋਰਟ ਦੇਖੋ ਤਾਂ ਸਵਿਟਜ਼ਰਲੈਂਡ ਦੇ ਬੈਂਕਾਂ ਵਿੱਚ ਭਾਰਤੀਆਂ ਦਾ ਪੈਸਾ ਜਿਹੜਾ 50% ਵੱਧ ਗਿਆ। ਉਹ ਕਿੱਥੋਂ ਵਧਿਆ? ਕਿਸੇ ਸਰਕਾਰੀ ਜ਼ਰੂਰਤ ਹੈਗੀ ਹੈ ਪੁੱਛਣ ਦੀ? ਕੋਈ ਨਹੀਂ ਪੁੱਛੇਗਾ, ਲੇਕਿਨ ਇਹ ਆਮ ਲੋਕਾਂ ਨੂੰ ਨਿਚੋੜ ਨਿਚੋੜ ਕੇ ਉਹਨਾਂ ਦਾ ਪੈਸਾ ਉੱਥੇ ਜਾ ਰਿਹਾ। ਤੁਹਾਨੂੰ ਲੱਗਦਾ ਕਿ ਖਜ਼ਾਨੇ ਤੇ ਬੋਝ ਪਾਉਣ ਲਈ ਸਾਰਾ ਕੁਝ ਕੀਤਾ ਗਿਆ ਹੈ? ਖਜ਼ਾਨੇ ਤੇ ਬੋਝ ਹੈ, ਬਿਲਕੁਲ ਬੋਝ ਹੈ, ਔਰ ਇਹਦੇ ਕੋਈ ਦੋ ਰਾਵਾਂ ਨਹੀਂ। ਅਗਰ ਜੇ ਲੋਕ ਸੇਵਕ ਨੇ ਤਾਂ ਇੰਨੀ ਕੁ ਸੇਵਾ ਕਰਨ ਵੀ ਇਸ ਚੀਜ਼ ਦਾ ਵਿੱਤ ਨਾ ਤਾਂ ਕਿੰਤੂ ਆਵੇ, ਨਾ ਪਰੰਤੂ ਆਵੇ, ਨਾ ਕੋਈ ਸ਼ੱਕ ਦੀ ਸੂਈ। ਸੁਦੇਸ਼ ਸਿੰਘ ਰੋਪੜ, ਤੁਸੀਂ ਕਹਿੰਦੇ ਹੋ ਅਸੀਂ ਸੇਵਕ ਹੋ, ਸੇਵਾ ਤਾਂ ਤੁਸੀਂ ਕਰਵਾਉਂਦੇ ਪਏ ਹੋ। ਦੇਖੋ ਗੱਲ ਇਹ ਹੈ ਜੀ, ਜੇ ਸੇਵਾ ਵਿੱਚ ਕਰਵਾਉਣ ਵਾਲੀ ਕੋਈ ਗੱਲ ਨਹੀਂ। ਦੇਖੋ ਇਹ ਤਾਂ ਤੁਸੀਂ ਕਿਹਾ ਸੀ ਖਜ਼ਾਨੇ ਤੇ ਬੋਝ ਨਹੀਂ ਪੈ ਰਿਹਾ, ਪੱਟੀ ਸਾਹਿਬ ਕਹਿੰਦੇ ਖਜ਼ਾਨੇ ਤੇ ਬੋਝ ਪੈ ਰਿਹਾ, ਬਹੁਤਾ ਬੋਝ ਨਹੀਂ ਪੈ ਰਿਹਾ ਪੈਣਾ, ਇਹ ਬਿਲਕੁਲ ਮੈਂ ਤੁਹਾਨੂੰ ਫੈਕਟ ਦੱਸ ਰਿਹਾ, ਇੰਨਾ ਕੋਈ ਬਹੁਤਾ ਬੋਝ ਨਹੀਂ ਪੈਣਾ, ਕਿਉਂਕਿ ਆਲਰੇਡੀ ਪਹਿਲਾਂ ਹੀ ਕੋਈ ਜਿਹੜੇ ਕੁਝ ਬੈਨੀਫਿਟਸ ਹੁੰਦੇ ਨੇ ਉਹ ਆਲਰੇਡੀ MLA ਨੂੰ ਮਿਲ
ਤੁਸੀਂ ਤਾਂ ਆਪ ਆਫਿਸ ਆਫ ਪ੍ਰੋਫਿਟ 'ਚ ਫਸ ਗਏ ਸੀਗੇ। ਦੇਖੋ ਆਫਿਸ ਆਫ ਪ੍ਰੋਫਿਟ ਸਾਡਾ ਜੋ ਕਨਸੈਪਟ ਸੀਗਾ ਅਤੇ ਬਾਕੀ ਜੋ ਰਵਾਇਤੀ ਕਨਸੈਪਟ ਚੱਲ ਰਿਹਾ, ਜਿਵੇਂ ਮਿੱਤਲ ਸਾਹਿਬ ਨੇ ਵੀ ਕਿਹਾ ਕਿ ਜੀ ਇਹ ਤਾਂ ਪੁਰਾਣੀ ਰਵਾਇਤ ਚੱਲਦੀ ਆ ਰਹੀ ਸੀ, ਉਸ ਤਰੀਕੇ ਨਾਲ ਅਸੀਂ ਵੀ ਲਗਾ ਦਿੱਤੇ, ਪਰ ਛੱਤੀਗੜ੍ਹ ਦੇ ਹਜੇ ਵੀ ਲੱਗੇ ਹੋਏ ਮਿੱਤਲ ਸਾਹਿਬ, ਮੈਂ ਤੁਹਾਨੂੰ ਦੱਸਦਾ ਉਹ ਤੁਸੀਂ ਉਹਨਾਂ ਤੋਂ ਰਿਜਾਈਨ ਨਹੀਂ ਲਿੱਤਾ ਅਤੇ ਸਾਡੇ 'ਤੇ ਤਾਂ ਤੁਸੀਂ ਵੀ ਤੁਹਾਡੇ ਵੀ ਕੰਟੀਨਿਊ, ਇੱਕ ਮਿੰਟ ਜੀ, ਸਾਡੇ ਕੰਟੀਨਿਊ ਨਹੀਂ ਹੈ, ਸਾਡੇ MLA ਕੰਟੀਨਿਊ ਹੈ, CP ਕੰਟੀਨਿਊ ਨਹੀਂ ਹੈ, ਸਾਡੇ ਸਾਰੇ ਇੱਕੋ ਜਿਹੇ ਹੈ। ਅਤੇ ਮੈਂ ਕੰਪਲੀਟ ਕਰਦਾ, ਮੈਂ ਪਹਿਲਾਂ ਗੱਲ ਕੰਪਲੀਟ ਕਰਦਾ, ਬੋਲੋ ਜੀ। ਅਤੇ ਉਸ 'ਚ ਦੇਖੋ ਸਾਡੇ ਵਾਲੇ ਜਿਹੜੇ ਸੀਗੇ ਉਹਨਾਂ ਨੂੰ ਕੋਈ ਗੱਡੀਆਂ, ਕੋਈ ਗਨਮੈਨ, ਕੋਈ ਇੱਦਾਂ ਚੀਜ਼ਾਂ ਕੋਈ ਪ੍ਰੋਵਾਈਡ ਨਹੀਂ ਸੀਗਾ, ਕੋਈ ਐਕਸਟਰਾ ਸੈਲਰੀ ਪ੍ਰੋਵਾਈਡ ਨਹੀਂ ਸੀਗੀ। ਅਤੇ ਨਾਲੇ ਮੈਂ ਤੁਹਾਨੂੰ ਥੋੜ੍ਹਾ ਕਨਸੈਪਟ ਵੀ ਕਲੀਅਰ ਕਰਦਾ, ਜਿਵੇਂ ਕਾਂਗਰਸ ਹੁਣ ਬਿੱਲ 'ਚ ਅਮੈਂਡਮੈਂਟ ਕਰਕੇ ਲੈਜਿਸਲੇਚਰ ਕਹਿ ਰਹੀ ਹੈ 1952 'ਚ ਅਸੀਂ ਕਰਕੇ ਡਿਸਕੁਆਲੀਫਿਕੇਸ਼ਨ ਦਾ ਜਿਹੜਾ ਕਲੋਜ਼ ਖਤਮ ਕਰ ਰਹੇ ਹੈ, ਅਤੇ ਉਹ ਮੈਂ ਦੱਸਣਾ ਚਾਹੁੰਦਾ ਕਿ ਕੀ ਇਹ ਕੌਂਸਟੀਟਿਊਸ਼ਨ ਵੀ ਚੇਂਜ ਕਰਨਗੇ। ਕੌਂਸਟੀਟਿਊਸ਼ਨ ਦੀ ਕਲੋਜ਼ ਜਿਹੜੀ 102 ਇੱਕ ਇਹ MP ਵਾਸਤੇ, 191 ਇੱਕ ਇਹ MLA ਵਾਸਤੇ, ਜਿਹਦੇ 4 ਪੁਆਇੰਟਸ ਨੇ, 4 ਪੁਆਇੰਟਸ ਤੋਂ ਪਹਿਲਾ ਪੁਆਇੰਟ ਆਫਿਸ ਆਫ ਪ੍ਰੋਫਿਟ ਹੈ। ਆਫਿਸ ਆਫ ਪ੍ਰੋਫਿਟ ਮੀਨਸ ਮੋਨਿਟਰੀ ਬੈਨੀਫਿਟਸ। ਜੇ ਉਹ ਦੇਖੋ MLA ਨੂੰ ਰਿਮਬਰਸਮੈਂਟ ਲੈਣ ਦੇ, ਤਨਖਾਹ ਲੈਣ ਦਾ, ਰਿਮਬਰਸਮੈਂਟ ਲੈਣ ਦਾ ਰਾਈਟ ਹੈਗਾ, ਉਹ ਸੰਵਿਧਾਨ ਸਾਡਾ ਕਹਿੰਦਾ ਵੀ ਹੈ। ਪਰ ਜੇ ਤੁਸੀਂ ਕਹੋ ਉਹਨਾਂ ਨੂੰ ਐਕਸਟਰਾ ਗੱਡੀਆਂ ਦਿਓਗੇ, ਮਤਲਬ ਐਕਸਟਰਾ ਪੁਲਿਸ ਵਾਲੇ ਦਿਓਗੇ, ਐਕਸਟਰਾ OFDPA ਲਾ ਦਿਓਗੇ, ਅਤੇ ਐਕਸਟਰਾ ਹੋਰ ਬੈਨੀਫਿਟ ਉਹਨਾਂ ਨੂੰ ਦਿਓਗੇ, ਤਾਂ ਉਹ ਜਿਹੜੇ ਆਫਿਸ ਆਫ ਪ੍ਰੋਫਿਟ ਜਾਣਗੇ। ਕੀ ਇਹ ਡਿਸਕੁਆਲੀਫਿਕੇਸ਼ਨ ਦੀ ਕਲੋਜ਼ ਨੂੰ ਪਾ ਕੇ, ਮਤਲਬ ਡਿਸਕੁਆਲੀਫਿਕੇਸ਼ਨ ਦੀ ਕਲੋਜ਼ ਨੂੰ ਕੱਢ ਕੇ ਕੀ ਇਹ ਸੰਵਿਧਾਨ 'ਤੇ ਓਵਰ ਰੂਲ ਕਰ ਜਾਣਗੇ? ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਆਪਣੇ ਸਾਡੇ ਕਾਂਗਰਸ ਦੇ ਵੀਰ ਨੂੰ, ਉੜੀਸਾ 'ਚ ਉਹਨਾਂ ਨੇ MLA ਇੱਦਾਂ ਹੀ ਕਲੋਜ਼ ਚੇਂਜ ਕਰਕੇ, ਆਫਿਸ ਆਫ ਪ੍ਰੋਫਿਟ 'ਚ ਕਲੋਜ਼ ਚੇਂਜ ਕਰਕੇ, ਚੇਅਰਪਰਸਨ ਜਿਹੜੇ ਬੋਰਡ ਐਂਡ ਕਾਰਪੋਰੇਸ਼ਨ ਦੇ ਲਗਾਉਣੇ ਸੀਗੇ ਉਹਨਾਂ ਨੇ ਕਲੋਜ਼ ਚੇਂਜ ਕਰਕੇ ਉਹ ਲਗਾ ਤੇ। ਆਨਰੇਬਲ ਸੁਪਰੀਮ ਕੋਰਟ ਨੇ ਸੇਮ 191 ਦੇ ਤਹਿਤ ਕਿਹਾ ਵੀ ਸੰਵਿਧਾਨ ਤੋਂ ਉੱਪਰ ਕੋਈ ਨਹੀਂ ਹੈਗਾ, ਸੰਵਿਧਾਨ 'ਚ ਇਹਨੂੰ ਆਫਿਸ ਆਫ ਪ੍ਰੋਫਿਟ ਹੀ ਮੰਨਿਆ ਜਾਏਗਾ, ਔਰ ਉਹ ਸਾਰੇ ਸਟਕ ਆਫ ਕਰਤੇ। ਅਤੇ ਇਸ ਕਰਕੇ ਪੱਟੀ ਸਾਹਿਬ ਫਿਰ ਇੱਕ ਪਟੀਸ਼ਨ ਲੈ ਕੇ ਤਿਆਰ ਨੇ, ਅਤੇ ਜੋ ਪੰਜਾਬ ਦੇ ਖਜ਼ਾਨੇ ਜੋ ਬੋਝ ਪਾਉਣ ਦੀ ਗੱਲ ਕਾਂਗਰਸ ਕਰ ਰਹੀ ਆ, ਉਹੀ ਜਿਵੇਂ ਸਾਡੇ ਬਾਕੀ ਵੀਰ ਵੀ ਰਿਓੜੀਆਂ ਮੰਨਣ ਵਾਲੀ ਗੱਲ ਕਰ ਰਹੀ ਹੈ ਕਿ ਕਿਉਂਕਿ ਪੰਜਾਬ ਪੱਟੀ ਸਾਹਿਬ ਪਟੀਸ਼ਨ ਪਾਉਣਗੇ, ਤੁਸੀਂ ਵੀ ਪਾਓਗੇ? ਦੇਖੋ ਪੱਟੀ ਸਾਹਿਬ ਆਲਰੇਡੀ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਨੇ, ਹਰਿਆਣਾ ਦੇ MLA ਜਿਹੜੇ CP ਸੀਗੇ, ਪੰਜਾਬ ਦੇ ਜਿਹੜੇ CP ਸੀਗੇ, ਉਹ ਇਹਨਾਂ ਨੇ ਪਟੀਸ਼ਨ ਪਾ ਕੇ ਕੀਤੇ ਆ। ਦੇਖੋ ਮੇਨ ਗੱਲ ਇਹ ਹੈ ਚਾਹੇ ਅਸੀਂ ਕਰੀਏ ਚਾਹੇ ਪੱਟੀ ਸਾਹਿਬ ਕਰ ਰਹੇ ਨੇ, ਮੇਨ ਇਹ ਹੈ ਕਿ ਪਬਲਿਕ ਬੈਨੀਫਿਟ ਦਾ ਕੰਮ ਤਾਂ ਹੋ ਰਿਹਾ। ਪੱਟੀ ਸਾਹਿਬ ਆਲਰੇਡੀ ਹਿਮਾਚਲ ਵਾਸਤੇ ਵੀ, ਪੰਜਾਬ ਹਰਿਆਣੇ ਵਾਸਤੇ ਕਰ ਚੁੱਕੇ ਨੇ, ਤੇ ਰਾਈਟ ਨਾਲ ਫਿਰ ਪੱਟੀ ਸਾਹਿਬ ਅਸੀਂ ਉਹਨਾਂ ਦੇ ਨਾਲ ਖੜੇ ਆ, ਉਹਨਾਂ ਦਾ ਸਾਥ ਦੇਵਾਂਗੇ। ਆਮ ਆਦਮੀ ਪਾਰਟੀਆਂ ਨਾਲ ਖੜੀ ਹੈ ਪੱਟੀ ਸਾਹਿਬ ਦੇ। ਮਿੱਤਲ ਸਾਹਿਬ ਤੁਸੀਂ ਕਿੱਥੇ? ਮੈਂ ਇਹਦੇ 'ਚ ਇੱਕ ਗੱਲ ਥੋੜ੍ਹੀ ਜਿਹੀ ਕਲੀਅਰ ਕਰਨੀ ਚਾਹੁੰਦਾ, ਜਿਹੜੀ ਵਾਲੀਆ ਜੀ ਨੇ ਗੱਲ ਕੀਤੀ ਹੈ ਕਿ ਅਸੀਂ ਨਾ ਗੱਡੀਆਂ ਦੇ ਰਹੇ ਹਾਂ, ਨਾ ਆਹ ਬੈਨੀਫਿਟ ਦੇ ਰਹੇ, ਨਾ ਉਹ ਬੈਨੀਫਿਟ ਦੇ ਰਹੇ ਹਾਂ। ਇਹ ਸੁਪਰੀਮ ਕੋਰਟ ਨੇ ਇੱਕ ਜੱਜਮੈਂਟ ਦਿੱਤੀ ਸੀ ਜਯਾ ਬੱਚਨ ਦੇ ਕੇਸ 'ਚ। ਜਯਾ ਬੱਚਨ ਰਾਜ ਸਭਾ ਮੈਂਬਰ ਸੀ ਔਰ ਉਹ UP ਦੀ ਇੱਕ ਕਾਰਪੋਰੇਸ਼ਨ ਦੀ ਹੈੱਡ ਵੀ ਸੀ, ਅਤੇ ਅਲਟੀਮੇਟਲੀ ਉਹ ਡਿਸਕੁਆਲੀਫਾਈ ਹੋਈ ਸੀ। ਉਹਦੀ ਡਿਸਕੁਆਲੀਫਿਕੇਸ਼ਨ 'ਚ ਉਹਨਾਂ ਨੇ ਫੈਸਲਾ ਦਿੱਤਾ ਸੀ ਸੁਪਰੀਮ ਕੋਰਟ ਨੇ ਕਿ ਜ਼ਰੂਰੀ ਨਹੀਂ ਹੈ ਕਿ ਬੈਨੀਫਿਟ ਮਿਲਿਆ ਹੋਵੇ, ਇਫ ਦੀ ਜਿਹੜੀ ਪੋਸਟ ਹੈ ਜਿਸ ਪੋਸਟ ਦੇ ਉੱਤੇ ਉਹਨੂੰ ਲਗਾਇਆ ਗਿਆ, ਇਫ ਸ਼ੀ ਇਜ਼ ਇੰਟਾਈਟਲ ਟੂ ਇਹ ਸੈਲਰੀ ਔਰ ਐਨੀ ਮੋਨਿਟਰੀ ਬੈਨੀਫਿਟ, ਈਵਨ ਇਫ ਇਟ ਇਜ਼ ਨਾਟ ਰਿਸੀਵਡ, ਇਟ ਇਜ਼ ਆਫਿਸ ਆਫ ਪ੍ਰੋਫਿਟ। ਹਰਿਆਣਾ ਤੇ ਪੰਜਾਬ ਵਾਸਤੇ ਡਿਸਕੁਆਲੀਫਿਕੇਸ਼ਨ ਵਾਸਤੇ ਪਟੀਸ਼ਨਾਂ ਫਾਈਲ ਕੀਤੀਆਂ ਹੋਈਆਂ, ਤੇ ਮਿੱਤਲ ਸਾਹਿਬ ਕੀ ਤੁਸੀਂ ਆਪਣੀ BJP ਸਰਕਾਰ ਨੂੰ ਕਹੋਗੇ ਕਿ ਉਹ ਸੈਂਟਰ ਗਵਰਨਮੈਂਟ ਨੂੰ ਕਹੋਗੇ ਜਾਂ ਇਲੈਕਸ਼ਨ ਕਮਿਸ਼ਨ ਨੂੰ, ਤੁਸੀਂ ਵੀ ਜਾਓਗੇ ਕਿ ਉਹਨਾਂ ਨੂੰ ਡਿਸਕੁਆਲੀਫਾਈ? ਦੱਸੋ ਜੀ ਮਿੱਤਲ ਸਾਹਿਬ, ਇਸ ਦਾ ਜਵਾਬ ਦਿਓ। ਆਮ ਆਦਮੀ ਪਾਰਟੀ ਦੇ MLA ਰਾਤੋ ਰਾਤ ਡਿਸਕੁਆਲੀਫਾਈ ਕੀਤੇ ਸੀਗੇ, ਚਲੋ ਹਾਈ ਕੋਰਟ ਤੋਂ ਸਟੇ ਮਿਲ ਗਈ, ਅਸੀਂ ਆਫਿਸ ਆਫ ਪ੍ਰੋਫਿਟ ਤੋਂ ਬਾਹਰ ਵੀ ਹੋ ਗਏ, ਸਾਡੇ MLA ਰਹਿ ਗਏ ਉਹ, ਕਿ ਤੁਸੀਂ ਇਹ ਕਹੋਗੇ ਇਲੈਕਸ਼ਨ ਕਮਿਸ਼ਨ ਨੂੰ ਕਿ ਉਹ BJP ਦੇ MLA ਨੂੰ ਵੀ ਡਿਸਕੁਆਲੀਫਾਈ ਕਰ ਸਕਦਾ ਹੈ? ਜਵਾਬ ਲੈ ਰਿਹਾ ਮੈਂ, ਤੁਸੀਂ ਇਹ ਕਿਹਾ, ਮੈਂ ਪੱਟੀ ਸਾਹਿਬ ਦੇ ਨਾਲ ਖੜਾ, ਤੁਸੀਂ ਆਪਣੇ 20 MLA ਡਿਸਕੁਆਲੀਫਾਈ ਕਰੋ, ਪਹਿਲੇ ਤਾਂ ਸਵਾਲ ਖੜਾ ਕਰਿਓ। ਸਿਆਸਤ ਦੇ ਵਿੱਚੋਂ ਨੈਤਿਕਤਾ ਖਤਮ ਹੋ ਚੁੱਕੀ ਹੈ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਨੇ ਹੁਣ ਮੇਰੇ ਕੋਲ ਸਵਾਲ ਕਰ ਦਿੱਤਾ ਕਿ ਕਿਆ ਤੁਸੀਂ ਕਰੋਗੇ, ਇਹ ਸਵਾਲ ਇਹਨਾਂ ਦੇ ਮੂੰਹ ਤੇ ਜੱਚਦਾ ਨਹੀਂ। ਇੱਕ ਮਿੰਟ ਸੁਣ ਲਓ, ਕਿਉਂ ਨਹੀਂ ਜੱਚਦਾ?
क्योंकि जे ये गल करते हैं भी असं अज भट्टी साहब के नाल खड़े हैं या असं कित्थे खड़े हैं तो तुसीं जो थोड़े अपने एम एल ए डिसक्वालीफाइड राष्ट्रपति ने अप्रूवल दे दी फिर हाईकोर्ट क्यों गए जिस तरह मर्जी की फिर हाईकोर्ट क्यों गए तुसीं उन्होंने डिसक्वालीफाई कर दे मेरा सवाल उही हैगा कि नैतिकता वाली गल है जिहड़ी इत्थे तिन्ने पार्टियां बैठियां हैगियां तिन्ने पार्टियां एक दूजे ते इल्जाम तां लगा रहियां पर कोई पहल करन नूं तैयार नहीं देखो पोलिटिकल पार्टियां ने ਦੀਆਂ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ ਉਹਨਾਂ ਨੇ ਆਪਣੇ ਬੰਦੇ ਐਡਜਸਟ ਕਰਨੇ ਹੁੰਦੇ ਨੇ ਉਹ ਆਪਣੇ ਜਿਹੜੀ ਦਾਇਰਾ ਹੈਗਾ ਉਹਦੇ ਵਿੱਚੋਂ ਬਾਹਰ ਨਹੀਂ ਜਾ ਸਕਦੇ ਜਗਮੋਹਨ ਸਿੰਘ ਭੱਟੀ ਵਰਗੇ ਲੋਕ ਹੀ ਜਾ ਸਕਦੇ ਨੇ ਜਿਹਨਾਂ ਨੂੰ ਪਬਲਿਕ ਇੰਟਰਸਟ ਸਭ ਤੋਂ ਪਹਿਲਾਂ ਹੁੰਦਾ ਪਾਵਰ ਬਾਅਦ 'ਚ ਬਾਅਦ ਦੀ ਗੱਲ ਹੁੰਦੀ ਹੈ ਸੋ ਮੈਂ ਇਹ ਗੱਲ ਕਹਿਣੀ ਚਾਹੂੰਗਾ ਪਰ ਇਹ ਕਾਨੂੰਨੀ ਤੌਰ 'ਤੇ ਸਾਰੇ ਵਕੀਲ ਸਾਹਿਬਾਨ ਬੈਠੇ ਨੇ ਇਹ ਜਿਹੜੀ ਅਮੈਂਡਮੈਂਟ ਹੈ ਇਹ ਕਾਨੂੰਨ ਦੇ ਦਾਇਰੇ ਵਿੱਚ ਇਲੀਗਲ ਹੈ ਮੇਰੇ ਹਿਸਾਬ ਨਾਲ ਕਿਉਂ ਲੱਗਦਾ ਵੀ ਚੁਣੌਤੀ ਦਿੱਤੀ ਜਾਊਗੀ ਚੁਣੌਤੀ ਦਿੱਤੀ ਜਾਵੇ ਤਾਂ ਇਹ ਖੜ ਨਹੀਂ ਸਕਦੀ ਕਿਉਂ ਨਹੀਂ ਖੜ ਸਕਦੀ ਕਿਉਂਕਿ ਜਿਹੜਾ ਇੱਕ ਫਰਜ਼ ਕਰੋ ਤੁਸੀਂ ਏ ਆਰਗੇਨਾਈਜੇਸ਼ਨ ਹੈ ਫਰਜ਼ ਕਰੋ ਵੀ ਤੁਸੀਂ ਵੇਅਰ ਹਾਊਸ ਕਾਰਪੋਰੇਸ਼ਨ ਦਾ ਚੇਅਰਮੈਨ ਲਾਉਣਾ ਵੇਅਰ ਹਾਊਸ ਚਾਰ ਤੁਸੀਂ ਰਾਤੇ ਰਾਤ ਕਾਨੂੰਨ ਪਾਸ ਕਰਤਾ ਕਿ ਜੀ ਇਹ ਹੁਣ ਆਫਿਸ ਆਫ ਪ੍ਰੋਫਿਟ ਨਹੀਂ ਰਿਹਾ ਪਰ ਵੇਅਰ ਹਾਊਸ ਦੇ ਸਟਰਕਚਰ 'ਚ ਤੁਸੀਂ ਚੇਂਜ ਨਹੀਂ ਕੀਤੀ ਜਿਹੜਾ ਉਹਦਾ ਆਫਿਸ ਬਣਿਆ ਹੋਇਆ ਹੈ ਉਹਦੇ ਸਟਰਕਚਰ ਦਾ ਕੋਈ ਚੇਂਜ ਨਹੀਂ ਕੀਤੀ ਤੁਸੀਂ ਆਫਿਸ ਆਫ ਇੱਕ ਕਾਨੂੰਨ ਬਦਲਤਾ ਜਿਹੜਾ ਆਫਿਸ ਆਫ ਪ੍ਰੋਫਿਟ ਨੂੰ ਡਿਸਕ੍ਰਾਈਬ ਕਰਦਾ ਜਦੋਂ ਉਹਦਾ ਆਫਿਸ ਆਫ ਪ੍ਰੋਫਿਟ ਹਾਲੇ ਬਣੇ ਹੋਇਆ ਨਾ ਜੇ ਉਹ ਕੱਲ੍ਹ ਆਫਿਸ ਆਫ ਪ੍ਰੋਫਿਟ ਸੀ ਅੱਜ ਉਹ ਕਿਵੇਂ ਕਾਨੂੰਨ ਦੇ ਕਹਿਣ ਨਾਲ ਉਹ ਕਹਿੰਦਾ ਆਫਿਸ ਆਫ ਪ੍ਰੋਫਿਟ ਨਹੀਂ ਰਿਹਾ ਤੁਸੀਂ ਜੇ ਇਸ ਢੰਗ ਨਾਲ ਇਹਨੂੰ ਚੈਲੰਜ ਕੀਤਾ ਜਾਵੇ ਤਾਂ ਇਹ ਮੈਂ ਕਹਿੰਦਾ ਕਿ ਕਾਨੂੰਨ ਦੀ ਸਕਿਉਰਟੀ 'ਚ ਇਹ ਸਟੈਂਡ ਹੀ ਨਹੀਂ ਕਰੇਗੀ ਪਹਿਲਾਂ ਤੁਸੀਂ ਆਰਗੇਨਾਈਜੇਸ਼ਨ ਦਾ ਸਟਰਕਚਰ ਚੇਂਜ ਕਰੋ ਉਹਨੂੰ ਕਹੋ ਕਿ ਉੱਥੇ ਕੋਈ ਬੈਨੀਫਿਟ ਨਹੀਂ ਹੈਗਾ ਦੈਨ ਯੂ ਕੈਨ ਅਮੈਂਡ ਦਾ ਲਾ ਕਿ ਇਹ ਹੋ ਸਕਦਾ ਇਹਦੇ ਦੋ ਪਹਿਲੂ ਹੈ ਇਸ ਤੋਂ ਪਹਿਲਾਂ ਤਾਰੀਫ ਸਾਹਿਬ ਤੁਹਾਨੂੰ ਵੀ ਪਤਾ ਹੋਗਾ ਇਹਨਾਂ ਨੇ ਸਲਾਹ ਲਿੱਤੀ ਹੈ ਬਕਾਇਦਾ ਤੌਰ 'ਤੇ ਐਡਵੋਕੇਟ ਜਨਰਲ ਤੋਂ ਉਸ ਤੋਂ ਬਾਅਦ ਐਡਵੋਕੇਟ ਜਨਰਲ ਜਿਹੀ ਜੀ ਜਿਹੀ ਸਰਕਾਰ ਹੁੰਦੀ ਉਹ ਜੀ ਸਲਾਹ ਦੇ ਹੁੰਦੇ ਨੇ ਐਡਵੋਕੇਟ ਜਨਰਲ ਕਈ ਵਾਰੀ ਸਰਕਾਰ ਦੇ ਉਹਨਾਂ ਦੀ ਸਲਾਹ ਦਾ ਕੋਈ ਮਤਲਬ ਉਹਨਾਂ ਦੀ ਕੋਈ ਮਤਲਬ ਨਹੀਂ ਹੁੰਦਾ ਐਡਵੋਕੇਟ ਜਨਰਲ ਤਾਂ ਹਜ਼ਾਰਾਂ ਕੇਸ ਹਾਰਦੇ ਕੋਰਟਾਂ 'ਚ ਜੇ ਉਹਦੀ ਸਲਾਹ ਚੱਲਦੀ ਹੋਵੇ ਉਹ ਕੋਰਟਾਂ 'ਚ ਹਾਰਨ ਕਿਉਂਕਿ ਸਟੇਟ ਸਭ ਤੋਂ ਵੱਧ ਕੇਸ ਹਾਰਦੀ ਹੈ ਕੋਰਟਾਂ ਵਿੱਚ ਇਹ ਵਕੀਲ ਸਾਹਿਬਾਨ ਬੈਠੇ ਨੇ ਇਹਨੂੰ ਪਤਾ ਹੈਗਾ ਜੇ ਉਹਨਾਂ ਦੇ ਇੰਨੇ ਬੰਦੇ ਕੰਪੀਟੈਂਟ ਹੋਣ ਸਰਕਾਰ ਉਹ ਕਿਉਂ ਹਾਰਨ ਕੇਸ ਉੱਥੇ ਹੁਣ ਵੀ ਇਹ ਕੇਸ ਹਾਰੂਗੇ ਪੱਕਾ ਹਾਰੇਗੀ ਚਲੋ ਇੱਕ ਛੋਟਾ ਬ੍ਰੇਕ ਲੈ ਲਵਾਂ ਮੈਂ ਕਹਿ ਰਿਹਾ ਜੇ ਇਸ ਢੰਗ ਨਾਲ ਚੇਂਜ ਕੀਤਾ ਜਾਵੇ ਪੱਕੀ ਹਾਰੇ ਜਦੋਂ ਤੁਸੀਂ ਜਿਹੜਾ ਮੰਡੀ ਬੋਰਡ ਹੈ ਉਹਦੇ ਆਫਿਸ ਦਾ ਸਟਰਕਚਰ ਹੀ ਚੇਂਜ ਕੀਤਾ ਉਹਦਾ ਕੋਈ ਉਹਦੇ ਬੈਨੀਫਿਟਸ ਹੀ ਨਹੀਂ ਵਿਦਡਰਾ ਕੀਤੇ ਉਦੋਂ ਬਿਨਾਂ ਉਹ ਬੈਨੀਫਿਟਸ ਵਿਦਡਰਾ ਕਰਦੇ ਬਿਨਾਂ ਤੁਸੀਂ ਕਿਵੇਂ ਲਾ ਦੂਜਾ ਮਿੰਟ ਠੀਕ ਹੈ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਬੰਦਾ ਲਾਓਗੇ ਠੀਕ ਹੈ ਬ੍ਰੇਕ ਤੋਂ ਵਾਪਸ ਆ ਰਿਹਾ ਧਾਲੀਵਾਲ ਸਾਹਿਬ ਨੇ ਜਿਹੜੀ ਵੱਡੀ ਗੱਲ ਕੀਤੀ ਹੈਗੀ ਕਿ ਚੁਣੌਤੀ ਦਿੱਤੀ ਜਾਊਗੀ ਤੇ ਚੁਣੌਤੀ ਦੇਣ ਤੋਂ ਬਾਅਦ ਲਾਜ਼ਮੀ ਹੈ ਕਿ ਸਰਕਾਰ ਇਹ ਕੇਸ ਕੋਰਟ ਵਿੱਚ ਹਾਰ ਸਕਦੀ ਹੈ ਜਗਮੋਹਨ ਸਿੰਘ ਪੱਟੀ ਹਨ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਸ ਕੇਸ ਦੇ ਮਾਮਲੇ ਵਿੱਚ ਹੁਣ ਅੱਗੇ ਕੀ ਹੋਵੇਗਾ ਕੁਰਸੀ ਲਈ ਕਿਹੜੀ ਖੇਡ ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਹਾਂ ਲਾਭ ਦੇ ਅਹੁਦਿਆਂ ਤੇ ਪੰਜਾਬ ਕੈਬਨਿਟ ਦੇ ਨਵੇਂ ਫੈਸਲੇ ਨਾਲ ਕਿਸਦੀਆਂ ਆਸਾਂ ਪੂਰੀਆਂ ਹੋਣਗੀਆਂ ਜਗਮੋਹਨ ਭੱਟੀ ਸਾਹਿਬ ਮੈਂ ਸਵਾਲ ਇੱਕ ਛੱਡ ਕੇ ਗਿਆ ਸੀਗਾ ਕਿ ਇਸ ਮਾਮਲੇ ਦੇ ਵਿੱਚ ਹੁਣ ਨਵੀਂ ਚੁਣੌਤੀ ਪੈਣ ਜਾ ਰਹੀ ਹੈ ਤੁਹਾਡੇ ਵੱਲੋਂ ਜਾਂ ਕੋਈ ਹੋਰ ਪੈਣ ਜਾ ਰਿਹਾ ਸਵਾਲ ਦੂਜਾ ਇਹ ਹੈਗਾ ਕਿ ਇਹ ਚੁਣੌਤੀ ਦਾ ਫੈਸਲਾ ਤੁਹਾਡੇ ਮੁਤਾਬਕ ਕਿਹੋ ਜਿਹਾ ਹੋਣਾ ਚਾਹੀਦਾ ਦੇਖੋ ਇਹ ਜਿਹੜੀ ਨਵੀਂ ਚੁਣੌਤੀ ਹੈ ਜੇ ਇਹਦਾ ਬੇਸਿਸ ਦੇਖਿਆ ਜਾਏ ਇਹ ਬੇਸਿਸ ਜਿਹੜਾ ਰਿਪ੍ਰੈਜੈਂਟੇਸ਼ਨ ਆਫ ਪੀਪਲ ਐਕਟ 1951 ਦੀ ਸੈਕਸ਼ਨ 9A ਦੇ ਮੁਤਾਬਕ ਵਾਇਲੇਟਿਵ ਹੈ ਉਸ ਦੇ ਮੁਤਾਬਕ ਕੋਈ ਵੀ ਆਦਮੀ ਕੋਈ ਵੀ ਸੈਂਟਰਲ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੇ ਅੰਡਰ ਕੋਈ ਵੀ ਆਫਿਸ ਹੋਲਡ ਕਰਦਾ ਦੈਟ ਵੁੱਡ ਬੀ ਆਫਿਸ ਆਫ ਪ੍ਰੋਫਿਟ ਅਗਰ ਜੇ ਕੋਈ ਉਹਨਾਂ ਨੂੰ ਗੇਨ ਹੁੰਦਾ ਫਾਈਨੈਂਸ਼ੀਅਲ ਗੇਨ ਹੁੰਦਾ ਮੋਨੇਟਰੀ ਗੇਨ ਹੁੰਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਗੇਨ ਹੁੰਦਾ ਉਹ ਆਫਿਸ ਆਫ ਪ੍ਰੋਫਿਟ ਦੀ ਡੈਫੀਨੇਸ਼ਨ ਵਿੱਚ ਆ ਜਾਂਦਾ ਔਰ ਇਸ ਚੀਜ਼ ਨੂੰ ਜਿਹੜਾ ਜੇ ਅਸੀਂ ਰਿਪ੍ਰੈਜੈਂਟੇਸ਼ਨ ਆਫ ਪੀਪਲ ਐਕਟ ਸੈਕਸ਼ਨ 9A ਨੂੰ ਦੇਖੀਏ ਤਾਂ ਉਹਦੇ ਮੁਤਾਬਕ ਇਹ ਆਪਣੇ ਆਪ ਵਿੱਚ ਇੱਕ ਬਾਰ ਹੈ ਔਰ ਇਹ ਜਿਹੜੀ ਸਟੇਟ ਲੈਜਿਸਲੇਚਰ ਇਹ ਅਮੈਂਡਮੈਂਟ ਲਿਆਈ ਹੈ ਨਾ ਤਾਂ ਇਹ ਕੌਂਸਟੀਟਿਊਸ਼ਨ ਨੂੰ ਨਾ ਰਿਪ੍ਰੈਜੈਂਟੇਸ਼ਨ ਆਫ ਪੀਪਲ ਐਕਟ ਨੂੰ ਰੀਰਾਈਟ ਕਰ ਸਕਦੇ ਹਾਂ ਓਵਰਰਾਈਟ ਕਰ ਸਕਦੇ ਹਾਂ ਅਮੈਂਡ ਵੀ ਨਹੀਂ ਕਰ ਸਕਦੇ ਅਲਟਰ ਵੀ ਨਹੀਂ ਕਰ ਸਕਦੇ ਔਰ ਕਿਸੇ ਤਰ੍ਹਾਂ ਸਪਲੀਮੈਂਟ ਵੀ ਨਹੀਂ ਕਰ ਸਕਦੇ ਜੇ ਅਜਿਹੀਆਂ ਕੁਝ ਜਿਹੀਆਂ ਹਰਕਤਾਂ ਰਹਿਣਗੀਆਂ ਤਾਂ ਮੇਰਾ ਖਿਆਲ ਹੈ ਵੀ ਜਦੋਂ ਵੀ ਇਹ ਮੈਟਰ ਉੱਠੇਗਾ ਕੋਰਟ ਦੀ ਜੁਡੀਸ਼ੀਅਲ ਰਿਵਿਊ ਦੇ ਅੰਡਰ ਆਏਗਾ ਔਰ ਡੈਫੀਨੇਟਲੀ ਇਹ ਆਪਣਾ ਟੈਸਟ ਪਾਸ ਕਰੇਗਾ ਔਰ ਗਵਰਨਮੈਂਟ ਤੁਹਾਨੂੰ ਲੱਗਦਾ ਹੈ ਸੰਵਿਧਾਨ ਨੂੰ ਚੁਣੌਤੀ ਦਿੱਤੀ ਗਈ ਹੈ ਸੰਵਿਧਾਨ ਨੂੰ ਚੁਣੌਤੀ ਦਿੱਤੀ ਗਈ ਹੈ ਔਰ ਕਿਸੇ ਤਰ੍ਹਾਂ ਵੀ ਜਿਹੜੇ ਰਿਪ੍ਰੈਜੈਂਟੇਟਿਵ ਨੇ ਲੋਕਾਂ ਦੇ ਉਹਨਾਂ ਵੱਲੋਂ ਇਹ ਜਾਇਜ਼ ਨਹੀਂ ਨਾ ਲੋਕਾਂ ਦੀ ਚੁਣੀ ਹੋਈ ਸਰਕਾਰ ਦੇ ਲਈ ਇਹ ਜਾਇਜ਼ ਕੰਮ ਹੈ ਔਰ ਜੇ ਮੈਂ ਇਹ ਕਹਾਂ ਵੀ ਇਟ ਇਜ਼ ਏ ਫੇਲੀਅਰ ਆਫ ਗਵਰਨਮੈਂਟ ਗਵਰਨੈਂਸ ਯੈਸ ਇਟ ਇਜ਼ ਕਰੈਕਟ ਓਕੇ ਰੋਪੜ ਸਾਹਿਬ ਸੰਵਿਧਾਨ ਤਿਆਰ ਕਰਨ ਲਈ 2 ਸਾਲ 11 ਮਹੀਨੇ 18 ਦਿਨ ਦਾ ਵਕਤ ਲੱਗਿਆ ਸੀਗਾ ਤੁਸੀਂ ਉਸ ਨੂੰ ਚੁਣੌਤੀ ਦੇ ਰਹੇ ਹੋ ਦੇਖੋ ਜੀ ਸੰਵਿਧਾਨ ਨੂੰ ਕੋਈ ਚੁਣੌਤੀ ਨਹੀਂ ਇਹ ਕੋਈ ਆਲਰੇਡੀ ਪਹਿਲਾਂ ਵੀ ਆਰਡੀਨੈਂਸ ਜਾਰੀ ਹੁੰਦੇ ਆ ਪਹਿਲਾਂ ਵੀ ਇਹਦੇ ਵਿੱਚ ਈਵਨ ਕੌਂਸਟੀਟਿਊਸ਼ਨ 'ਚ ਅਮੈਂਡ ਕਰਨ ਦੀ ਤਾਂ ਜਿਹੜੀ ਪਾਵਰ ਆ ਉਹ ਤਾਂ ਪਾਰਲੀਮੈਂਟ ਕੋਲ ਆ
ਉਹਦੇ 'ਚ ਕੋਈ ਅਸੀਂ ਸਟੇਟ ਉਹ ਤਾਂ ਕਰ ਨਹੀਂ ਸਕਦੇ, ਬਟ ਗੱਲ ਇਹ ਹੈ ਵੀ ਇਹ ਤਾਂ ਇੱਕ ਉਹ ਆਪਣਾ ਕੀ ਕਹਿੰਦੇ ਹੁੰਦੇ ਨੇ ਇੱਕ ਉਹ ਅਸੀਂ ਆਰਡੀਨੈਂਸ ਲਿਆ ਕੇ ਇਹ ਕੀਤਾ, ਉਹਦੇ ਵਿੱਚ ਕੋਈ ਕਿਸੇ ਸੰਵਿਧਾਨ ਨੂੰ ਚੁਣੌਤੀ ਨਹੀਂ। ਆਲਰੇਡੀ ਸਮੇਂ ਸਮੇਂ ਦੇ ਉੱਤੇ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਔਰ ਪਹਿਲਾਂ ਵੀ ਹੋਈਆਂ, ਹੁਣ ਵੀ ਹੈ, ਕੋਈ ਨਵੀਂ ਤਾਂ ਗੱਲ ਨਹੀਂ। ਇਹ ਪਹਿਲਾਂ ਵੀ ਪ੍ਰੈਸੀਡੈਂਟ ਹੈਗੇ ਨੇ, ਇਸ ਕਰਕੇ ਕੋਈ ਇੱਦਾਂ ਦੀ ਗੱਲ ਨਹੀਂ ਵੀ ਅਸੀਂ ਕੋਈ ਸੰਵਿਧਾਨ ਨੂੰ ਚੁਣੌਤੀ ਦਿੱਤੀ ਹੈ। ਤੁਸੀਂ ਪਹਿਲਾਂ ਤਾਂ ਕਹਿ ਰਹੇ ਸੀ ਨਵੀਂ ਪਿਰਤ ਪਾ ਰਹੇ। ਨਹੀਂ, ਮੈਂ ਤਾਂ ਨਹੀਂ ਕਿਹਾ ਵੀ ਨਵੀਂ ਪਿਰਤ ਪਾ ਰਹੇ ਆ, ਮੈਂ ਤਾਂ ਇਹ ਕਿਹਾ ਵੀ ਉਹ ਪਿਰਤ ਤੋਂ ਅਸੀਂ ਤਾਂ ਹਟੇ ਹਾਂ ਜਿਹੜਾ ਅਸੀਂ ਵੈਸੇ ਕਹਿਤਾ ਸੀ ਪਿਛਲੇ, ਤਾਂ ਇਹ ਚੱਲੀ ਗਿਆ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਬਰਾਦਰੀ ਦੇ ਨਾਂ 'ਤੇ ਬੋਰਡ ਬਣਾਤਾ, ਦੂਜੀ ਬਰਾਦਰੀ ਦੇ ਨਾਂ 'ਤੇ ਬੋਰਡ ਬਣਾਤਾ, ਉਹਨਾਂ ਦੇ ਚੇਅਰਮੈਨ ਲਾ ਲਏ, ਵਾਈਸ ਚੇਅਰਮੈਨ ਲਾ ਲਏ, ਮੈਂਬਰ ਲਾ ਲਏ, ਉਹਦਾ ਉਹਦਾ ਤਾਂ ਕੰਮ ਕੋਈ ਨਹੀਂ ਸੀ, ਫੰਕਸ਼ਨ ਹੀ ਕੋਈ ਨਹੀਂ ਸੀ, ਸਿਰਫ ਉਹਨਾਂ ਨੂੰ ਐਡਜਸਟ ਹੀ ਕੀਤਾ ਗਿਆ, ਕੋਈ ਫੰਕਸ਼ਨ ਨਹੀਂ ਹੋਈ 5 ਸਾਲ 'ਚੋਂ। ਮਿੱਤਲ ਸਾਹਿਬ, ਮੈਂ ਇੱਕ ਚੀਜ਼ ਤੁਹਾਡੇ ਸਮਝਾਉਂਦਾ, ਤੁਸੀਂ ਵਕੀਲ ਵੀ ਹੋ ਨਾਲ, ਇਹ ਜਿਹੜੀ ਸੋਧ ਕੀਤੀ ਗਈ ਹੈਗੀ, ਇਹ ਸੋਧ ਨਾਲ ਹੋਊਗਾ ਕੀ, ਥੋੜ੍ਹਾ ਜਿਹਾ ਸਮਝਾ ਦਿਓ ਜੀ ਦਰਸ਼ਕਾਂ ਨੂੰ, ਸਮਝਾ ਸਕਦੇ ਤੁਸੀਂ ਇਸ ਸੋਧ ਦੇ ਰਾਹੀਂ? ਦੇਖੋ, ਅਮੈਂਡਮੈਂਟ 'ਤੇ ਜਿਹੜੀ ਓਰਿਜਨਲ ਕੋਨਸਟੀਟਿਊਸ਼ਨ 'ਚ ਪ੍ਰੋਵੀਜ਼ਨ ਹੈ, ਉਸਦੇ ਵਿੱਚ ਉਹਨਾਂ ਨੇ ਕਿਹਾ ਵੀ ਆਫਿਸ ਆਫ ਪ੍ਰੋਫਿਟ ਜਿਹੜਾ ਹੈਗਾ, ਜੇ ਕੋਈ ਐੱਮ ਐੱਲ ਏ ਜਾਂ ਮੈਂਬਰ ਪਾਰਲੀਮੈਂਟ ਹੋਲਡ ਕਰੇਗਾ ਤਾਂ ਉਹ ਡਿਸਕੁਆਲੀਫਾਈ ਹੋਏਗਾ, ਐਕਸੈਪਟ ਜੇ ਕੋਈ ਕਾਨੂੰਨ ਦੇ ਰਾਹੀਂ ਕੋਈ ਡਿਸਕੁਆਲੀਫਿਕੇਸ਼ਨ 'ਚੋਂ ਬਾਹਰ ਕੱਢਿਆ ਹੋਵੇ। ਠੀਕ ਹੈ, ਉਹਦੇ ਵਿੱਚ ਚੀਫ ਮਿਨਿਸਟਰ, ਮਿਨਿਸਟਰ, ਚੀਫ ਵਿਪ, ਡਿਪਟੀ ਚੀਫ ਵਿਪ, ਇਹ ਸਾਰੀ ਕੁਛ ਪੋਸਟਾਂ ਹੈ ਜਿਹੜੀਆਂ ਬਾਹਰ ਕੱਢੀਆਂ ਹੋਈਆਂ ਸੀ ਆਲਰੇਡੀ। ਟਾਈਮ ਟਾਈਮ 'ਤੇ ਇਹਦੇ 'ਤੇ ਅਮੈਂਡਮੈਂਟਸ ਵੀ ਹੁੰਦੀਆਂ ਰਹੀਆਂ, 52 ਦਾ ਕਾਨੂੰਨ ਹੈ ਸੈਂਟਰ ਦਾ, ਉਹਦੇ ਬਾਅਦ ਇਹ 53 'ਚ, 55 'ਚ, ਫਿਰ 56 'ਚ ਵੀ ਆਈਆਂ, ਫਿਰ 2006 ਦੇ ਵਿੱਚ ਲੇਟੈਸਟ ਅਮੈਂਡਮੈਂਟਸ ਆਈਆਂ। ਇਹ ਅਮੈਂਡਮੈਂਟਸ ਆਉਂਦੀਆਂ ਰਹੀਆਂ, ਲੇਕਿਨ ਉਹ ਅਮੈਂਡਮੈਂਟਸ ਜਿਹੜੀਆਂ ਹੈਗੀਆਂ ਉਹ ਇਸ ਤਰੀਕੇ ਦੀਆਂ ਹੈ ਜਿੱਥੇ ਕਿ ਨੈਸੈਸਿਟੀ ਹੈ, ਲੇਕਿਨ ਚੇਅਰਮੈਨ ਬੋਰਡਸ ਦੇ ਔਰ ਕਾਰਪੋਰੇਸ਼ਨਸ ਦੇ ਲਗਾਉਣਾ, ਇਹਦੇ ਵਾਸਤੇ ਜਿਹੜੀ ਅਮੈਂਡਮੈਂਟ ਕਰਨਾ, ਇਹ ਹੋਰ ਕੁਛ ਨਹੀਂ ਹੈ, ਇਹ ਸਿਰਫ ਆਪਣੇ ਐੱਮ ਐੱਲ ਏਜ਼ ਨੂੰ ਐਡਜਸਟ ਕਰਨ ਵਾਸਤੇ। ਕਿੰਨੇ ਕੁ ਐੱਮ ਐੱਲ ਏ ਨੇ ਜਿਹੜਾ ਰੌਲਾ ਪਾਇਆ? ਸਾਰੇ ਐਡਜਸਟ ਹੋ ਜਾਣਗੇ, ਡਿਪੈਂਡ ਕਰਦਾ ਕਿ ਸਰਕਾਰ ਕਿੰਨੇ ਕੁ ਬੰਦਿਆਂ ਨੂੰ ਐਡਜਸਟ ਕਰਨਾ ਚਾਹੁੰਦੀ ਹੈ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਬਿਗ ਜੀ, ਇਹ ਹੋਏਗਾ ਨਹੀਂ। ਤੁਹਾਡਾ ਜੋ ਤੁਸੀਂ ਗੱਲ ਕਹਿ ਰਹੇ ਹੋ ਠੀਕ ਹੈ, ਮੈਂ ਤੁਹਾਡੇ ਲੀਗਲ ਤੋਂ ਦੱਸਿਆ, ਇੰਨੇ ਹੀ ਐਡਜਸਟ ਕਰਨਾ। ਇੱਕ ਸੀ ਐੱਮ ਨੂੰ ਮੈਜੋਰਿਟੀ 'ਚ ਰਹਿਣ ਵਾਸਤੇ ਕਿੰਨੇ ਬੰਦਿਆਂ ਦੀ ਲੋੜ ਹੈ? ਕਿੰਨੇ ਬੰਦੇ ਐਡਜਸਟ ਕਰ, ਸਮਝ ਗਏ ਨਾ? ਉਦੋਂ ਬਾਅਦ ਮੈਂ ਇਹੀ ਸਵਾਲ ਕਰ ਰਿਹਾ ਸੀ ਧਾਲੀਵਾਲ ਸਾਹਿਬ, ਕੈਪਟਨ ਸਾਹਿਬ ਆਪਦੀ, ਕੈਪਟਨ ਸਾਹਿਬ ਆਪਦੀ ਕੁਰਸੀ ਬਚਾਉਣ ਲਈ ਦੂਜੀਆਂ ਕੁਰਸੀਆਂ ਤੇ ਚੱਲ ਰਹੇ ਆ। 18 ਬੰਦੇ ਆਲਰੇਡੀ ਐਡਜਸਟ ਹੋ ਗਏ ਨੇ, ਹਾਂਜੀ, ਉਸ ਤੋਂ ਬਾਅਦ ਉਹਨੂੰ ਹੋਰ ਮੈਜੋਰਿਟੀ ਵਾਸਤੇ ਆਪਣੀ ਪਾਰਟੀ 'ਚ, ਆਪਣੀ ਕੁਰਸੀ ਬਚਾਉਣ ਲਈ ਦੂਜੀਆਂ ਕੁਰਸੀਆਂ ਫਿੱਟ ਕਰ ਰਹੇ ਆ। ਹੁੰਦਾ ਕੋਈ ਨਹੀਂ, ਇਕੱਲੇ ਕੈਪਟਨ ਸਾਹਿਬ ਦੀ ਗੱਲ ਨਹੀਂ, ਭਾਵੇਂ ਬਾਦਲ ਹੋਵੇ, ਭਾਵੇਂ ਕੀ ਦਾ ਲਕਸ਼ਮਣ ਸਿੰਘ ਗਿੱਲ ਹੁੰਦਾ, ਭਾਵੇਂ ਗੁਰਨਾਮ ਸਿੰਘ ਹੁੰਦਾ, ਭਾਵੇਂ ਕੀ ਦਾ ਗਿਆਨੀ ਜੈਲ ਸਿੰਘ ਹੁੰਦਾ, ਭਾਵੇਂ ਕੋਈ ਵੀ ਹੁੰਦਾ, ਹਰੇਕ ਚੀਫ ਮਿਨਿਸਟਰ ਦੀ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਪਾਰਟੀ ਜਿੰਨੇ ਉਹਦੇ ਐੱਮ ਐੱਲ ਏ ਚੁਣੇ ਗਏ ਨੇ ਉਹਨਾਂ ਦੀ ਮੈਜੋਰਿਟੀ ਉਹਦੇ ਹੱਕ 'ਚ ਰਹੇ, ਉਹਦੇ ਹਮੇਸ਼ਾ ਹੱਕ 'ਚ ਰਹੇ। ਉਹਨੇ ਉਹਦੀ ਕੋਸ਼ਿਸ਼ ਨੇ ਕਿ ਉਨੇ ਬੰਦਿਆਂ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਫਰਜ ਕਰੋ 78 ਬੰਦੇ ਆ ਇਹਦੇ ਆਪਣੀ ਇਸ ਪਾਰਟੀ ਦੇ, ਤਾਂ 78 ਦਾ ਅੱਧ ਕਰ ਲਓ ਕਿੰਨਾ ਬਣਿਆ, ਜਿੰਨੇ ਨਾਲ ਸਰਕਾਰ ਬਚਦੀ ਰਹੇ। ਹਾਂ, ਉਹ ਉਨੇ ਬੰਦੇ ਜਿਹੜੇ ਆਪਣੇ ਐਡਜਸਟ ਕਰਕੇ ਤਾਂ ਕਿ ਉਹਦੇ ਹਰ ਵਕਤ ਉਹਦੇ ਆਗਿਆਕਾਰ ਬਣੇ ਰਹਿਣ। ਇਹ ਭਵਾਂ ਦੀ ਬਾਲ ਸਾਹਿਬ ਹੋਣ, ਭਵਾਂ ਗਿਆਨੀ ਜੈਲ, ਆਪਣਾ ਕੀ ਹੁੰਦਾ ਅਮਰਿੰਦਰ ਸਿੰਘ ਜੀ ਹੋਣ, ਮੈਡਮ ਪੱਠਲ ਹੁੰਦੇ, ਜਾਂ ਕੋਈ ਵੀ ਚੀਫ ਮਿਨਿਸਟਰ ਹੁੰਦਾ, ਏ ਬੀ ਸੀ ਡੀ, ਜੇ ਫਰਜ਼ ਕਰੋ ਆਮ ਆਦਮੀ ਪਾਰਟੀ ਦਾ ਵੀ ਚੀਫ ਮਿਨਿਸਟਰ ਹੁੰਦਾ ਅੱਜ, ਉਹਨੇ ਵੀ ਇਹੀ ਕੰਮ ਕਰਨਾ ਸੀ। ਜੇ ਬੀ ਜੇ ਪੀ ਦਾ ਚੀਫ ਮਿਨਿਸਟਰ ਹੁੰਦਾ, ਉਹਨੇ ਵੀ ਇਹੀ ਕੰਮ ਕਰਨਾ ਸੀਗਾ। ਦੈਟ ਇਜ਼ ਇਹ ਉਹਨਾਂ ਦਾ ਵੀ ਇਹ ਪੋਲੀਟੀਕਲ ਨੈਸੈਸਿਟੀ ਹੈ ਸਾਡੇ ਵਾਸਤੇ, ਇਹ ਇੱਕ ਡਿਬੇਟ ਦਾ ਵਿਸ਼ਾ, ਪਬਲਿਕ ਵਾਸਤੇ ਕਿ ਡਿਬੇਟ ਦਾ ਵਿਸ਼ਾ। ਲੋਕ ਸੇਵਾ ਨਾ ਹੋ ਕੇ ਕੋਈ ਹੋਰ ਸੇਵਾ ਹੋ ਗਈ ਹੈ, ਇਸ ਦਾ ਮਤਲਬ ਇਹ ਹੋਇਆ। ਬਿਲਕੁਲ ਇਹ ਇੱਦਾਂ ਦੀ ਕੋਈ ਗੱਲ ਨਹੀਂ, ਨਾ ਹੀ ਸਾਡੇ ਕੋਈ ਐੱਮ ਐੱਲ ਏ ਨਾਰਾਜ਼ ਹੈ, ਨਾ ਹੀ ਕੋਈ ਸਾਨੂੰ ਇੱਦਾਂ ਦੀ ਮੁਸ਼ਕਲ ਹੈ, ਨਾ ਹੀ ਕੋਈ ਉਹ ਮੁਸ਼ਕਲ ਹੈ, ਕੋਈ ਇੱਦਾਂ ਦੀ ਕੋਈ ਨਾਰਾਜ਼ਗੀ ਨਹੀਂ। ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਆਪਣੀ ਗੱਲ ਕਹਿਣਾ ਹਰ ਇੱਕ ਨੂੰ ਰਾਈਟ ਹੈ। ਜੇ ਬੀਜੇਪੀ ਦੇ ਦਲਿਤ 4 ਐੱਮ ਪੀ ਪ੍ਰਾਈਮ ਮਿਨਿਸਟਰ ਦੇ ਖਿਲਾਫ਼ ਬੋਲ ਸਕਦੇ, ਕੀ ਉਹ ਡੈਸੈਂਟ ਨਹੀਂ? ਬਟ ਉਹ ਕੀ ਹੋ ਗਿਆ, ਕੀ ਉਹ ਪਾਰਟੀ ਤੋਂ ਬਾਹਰ ਚਲੇ ਗਏ? ਨਾਰਾਜ਼ ਨਹੀਂ ਸੀਗੇ ਰਾਹੁਲ ਗਾਂਧੀ ਸਾਹਿਬ ਨੂੰ ਜਾ ਕੇ ਮਿਲੇ? ਦੇਖੋ, ਰਾਹੁਲ ਗਾਂਧੀ ਸਾਡਾ ਆਲਰੇਡੀ ਦਾ ਪ੍ਰੈਜ਼ੀਡੈਂਟ, ਉਹਨੂੰ ਮਿਲਣਾ ਜ਼ਰੂਰੀ ਹੈ, ਔਰ ਜੇ ਕੋਈ ਕਿਸੇ ਦੀ ਮੁਸ਼ਕਲ, ਉਹਨੇ ਮਿਲਣਾ ਹੀ ਮਿਲਣਾ। ਬਟ ਜੇ ਤੁਸੀਂ ਕਹੋ ਕੋਈ ਨਾਰਾਜ਼ ਹੋ ਗਿਆ, ਕੋਈ ਇੱਧਰ ਚੱਲ ਜਾਓ, ਉੱਧਰ ਚੱਲ ਜਾਓ, ਜਿਹੜੇ ਆਸ ਪਾਸ ਬੈਠੇ ਆ ਕੈਬਨਿਟ ਮੰਤਰੀ, ਉਹਨਾਂ ਤੋਂ ਕੋਈ ਡਰ ਤਾਂ ਨਹੀਂ? ਉਹ ਨਹੀਂ, ਕੋਈ ਕਿਸੇ ਤੋਂ ਡਰ ਨਹੀਂ, ਕੋਈ ਐੱਮ ਐੱਲ ਏ ਤੋਂ ਡਰ ਨਹੀਂ, ਸਾਰੇ ਐੱਮ ਐੱਲ ਏ ਕੈਪਟਨ ਸਾਹਿਬ ਦੇ ਨਾਲ ਨੇ, ਔਰ ਇੱਦਾਂ ਦਾ ਕੋਈ ਇਸ਼ੂ ਨਹੀਂ। ਜਿਹੜੇ ਰਾਹੁਲ ਗਾਂਧੀ ਨੂੰ ਮਿਲ ਕੇ ਆਏ, ਉਹ ਕੈਪਟਨ ਸਾਹਿਬ ਨੂੰ ਵੀ ਮਿਲ ਜਾਂਦੇ ਆ, ਆਪਣੀ ਗੱਲ ਉੱਥੇ ਵੀ ਰੱਖਦੇ ਆ। ਇਸ ਕਰਕੇ ਕੋਈ ਗੱਲ ਨਹੀਂ, ਆਪਾਂ ਇਸ ਗੱਲ ਨੂੰ ਅਸਿਊਮ ਕਰੀਏ ਵੀ ਉਹ ਰਾਹੁਲ ਗਾਂਧੀ ਨੂੰ ਮਿਲ ਕੇ ਆਇਆ, ਤਾਂ ਕੀ ਉਹ ਕੈਪਟਨ ਸਾਹਿਬ ਦੇ ਖਿਲਾਫ਼ ਮਿਲ ਕੇ ਆਇਆ? ਹਰ ਇੱਕ ਬੰਦੇ ਨੂੰ ਦੇਖੋ, ਜਿਹੜਾ ਬੰਦਾ ਪੋਲੀਟਿਕਸ 'ਚ ਆਇਆ, ਉਹ ਇੱਕ ਐਸਪੀਰੇਸ਼ਨ ਦਾ ਰੱਖਦਾ ਹੀ ਹੈ ਨਾ, ਹਰ ਇੱਕ ਬੰਦੇ ਦੀ ਇੱਛਾ। ਮੈਂ ਇਸ ਗੱਲ ਨਾਲ, ਇਸ ਗੱਲ ਤੋਂ ਅਸੀਂ ਨਹੀਂ ਮੁੜਕਰ ਹੋ ਸਕਦੇ, ਹਰ ਇੱਕ ਬੰਦਾ ਇੱਛਾ ਰੱਖਦਾ ਹੁੰਦਾ ਹੀ ਹੈ। ਮੈਂ ਕਹਿੰਦਾ ਕੁਰਸੀ ਦਾ ਨਹੀਂ, ਅਗਲਾ ਪ੍ਰਮੋਟ ਤਾਂ ਹੋਣਾ ਚਾਹੁੰਦਾ ਨਾ, ਕੋਈ ਨੌਕਰੀ ਕਰਦਾ ਉਹ ਆਪਦੀ ਉੱਪਰਲੀ ਪੋਸਟ 'ਤੇ ਜਾਣਾ ਚਾਹੁੰਦਾ, ਜੇ ਕੋਈ ਐੱਮ ਐੱਲ ਏ ਉਹ ਆਪਦੀ ਉੱਪਰਲੀ ਪੋਸਟ 'ਤੇ ਜਾਣਾ ਚਾਹੁੰਦਾ, ਤਾਂ
फिर तुम यह कहो कि भाई तुम सू बनाओ अं कैबिनेट मंत्री बनाने थोड़ा होर विकास करा यह कहना शुरू कर दो जो मर्जी कही जाने पता नहीं की कुछ किया इन्होंने तो पता नहीं की कुछ किया सरकार बना ली हूं उस यूटर्न मारते फिर पता लग गई सरकार बना के झूठ पर बनाई की बनिया प्रताप बाजवा जी फिर इंजन कही जाने कैप्टन साहब नू राणा गुरजीत जिहड़े कदी बहुत खास हुंदे सी ओह एलीगेशन लाई जांदे आ एलीगेशन नहीं मैं कहना डेमोक्रेसी दे कहिंदे ने चंगी गल्ल है माड़ी गल्ल थोड़ा जे अपने टीवी चैनल अज गल कर रहे हैं बोलना वधिया गल्ल है किन्नी साल तक इन्हां नू बोलन नहीं सी दित्ता सर चंगी गल्ल मैं तां पूरी कर रहा सर हां बोलो तुसीं हुण उहनां नू नहीं बोलन दे रहे ओही कह रहा ना ओही कह रहा भाई ते हुण हुण इह गल कही जांदे वी कैप्टन साहब सारे एमएलए नू मिलदे वी एमएलए तरले करदे आ वी कैप्टन ओह राहुल गांधी जी इजीली अवेलेबल है एमएलए वास्ते ते कैप्टन साहब जिहड़े आ कैप्टन साहब तां मिलदे नहीं एमएलए नू जाकट साहब बेचारे दफ्तर बैठ के आ गए उन्होंने मिले नहीं वो बाकी एमएलए वेट करते रहे 40 एमएलए फिर राहुल गांधी जी मिलकर आए तो चलो ये थोड़ी अपने एमएलए की गल पर जे आप ऑफिस ऑफ प्रॉफिट की गल करिए अदरवाइज भी जो आप गल करिए जो यह कांग्रेस अज बिल लियाने की गल कर रही है उही गल मैं दोबारा रिपीट कर रहा कि कॉन्स्टिट्यूशन के उपर है दूजी गल मैनू यह लगता है कि कैप्टन साहब यह कहना चाहते भी देखो जी मैं तो अपना काम करते जे हम ऑनरेबल हाई कोर्ट ने सू बाहर करते टेस्ट मेरा कोई कसूर नहीं मतलब अपनी साख को संभाल के रखना चाहते जिम्मे धारीवाल साहब ने भी कहा भी मैं तो लड्डू बनते थे हूँ भट्टी साहब ने आके भोरते मैं कर नहीं भट्टी साहब लड्डू भोरते हासा घट ही होंगे डिबेट लड्डू भोर अज दिन चंगा गल लड्डू की हुई है और लड्डू खान की जी गल इस अमेंडमेंट निकल रही है लड्डू पुरन लगे है नाकामी तो है किसी की लड्डू डब्बा तैयार कौन कर रहा है जो उस लड्डू डब्बे चुनौती दी जा रही है तो फिर इस असफलता तो है ब्रेक तो वापस आ रहे हैं तो कुछ सवाल होर करांगे जरूर लाभ के अहद्यां ते पंजाब कैबिनेट के नवे फैसले नाल किस दीआं आसां पूरीआं होणगीआं धारीवाल साहब एक चीज़ होर समझ जरूरत है कि जे पंजाब कैबिनेट के जिहड़े मंत्री मंडल में शामिल किए गए वह एक कोटा प्रणाली भी होंदी है भी कित्थों किहड़ा तुसीं मंत्री लैणा हैगा किहड़े इलाके दे विच होर बड़ियां चीज़ां देखीआं तुहानूं पता हैगा सर जिहड़े हुण कई पासे रह गए है जिन्हां नूं एडजस्ट करना हैगा उन्होंने एडजस्टमेंट के कई बहुत सीनियर अहदे ते रह चुके कई कैबिनेट मंत्री खुद रह चुके राजमंत्री रह चुके हैं वह चीज़ें एक्सैप्ट कर पाएंगे मेरा सवाल यह भी है मेरा ख्याल है उन्होंने वास्ते मुश्किल होएगा हालांकि पोलिटिक्स में सब कुछ चल रहा है एक साढ़े पहला गवर्नर रह चुके ने गवर्नर रह चुके थे साढ़े एक मुख्यमंत्री भी रह चुके उन्होंने केंद्र बड़ा ये बाद इरीगेशन मिनिस्टर वह मतलब मंजूर कर लिया यहे बंदे भी शख्स भी है सियासत में बड़े लोग है जो समझौता कर लेंगे पहला बड़े उच्च उद्यम से रहे होंगे फिर मुड़ के आखिर जो लगता भी कुछ तो मिल जाए फिर कुछ भी एक्सैप्ट कर लेंगे ने तो इस तरह के बंदा का मतलब तोड़ा नहीं है मैं कहना पर मैं लगता जो सीनियर बंदे है जहाँ का चार साल चार बारी चुने गए हैं एक पांच बारी पांच या छे बारी चुने गए हैं शायद वो ये गल एक्सैप्ट नहीं करेंगे क्योंकि उनका स्टेटस ऑलरेडी सियासत करके जो स्टैंडिंग करके पोलीटिकल स्टैंडिंग करके बोर्ड के चेयरमैन तो या कारपोरेशन के चेयरमैन तो उपर है हाँ जो जूनियर जूनियर एम एल ए है जो यंगस्टर है पहली बार चुने गए दूजी बार चुने गए हैं शायद वो कुछ इन्होंने चो ये अहदे एक्सैप्ट कर लैन ठीक है तारीव साहब तारीव साहब सरकार कदे इहो जे फैसले जे करती हैगी तो सोच समझ के करती है ना बड़े जणे तो रायशुमारी की होगी भी किस तरीके इस सोध नूं अग्गे वधाया जाए तो असी सारे इत्थे पैनल दे विच इह गल कह रहे हैं चुनौती दित्ती होगी चुनौती दे विच सरकार फेल हो जाऊ देखो चुनौती च यह है भी हाई कोर्ट फर्ज करो जाते हैं भट्टी साहब जाते हैं या कोई ए बी सी डी बंदा कोई होर वकील साहबान जाते हैं
ਉਹ ਸਿਆਸਤਦਾਨ ਨੂੰ ਪਤਾ ਵੀ ਜੇ ਇੱਕ ਵਾਰੀ ਕੋਰਟ ਜਾਣਗੇ ਘੱਟੋ ਘੱਟ ਦੋ ਢਾਈ ਸਾਲ ਤਾਂ ਤਿੰਨ ਸਾਲ ਤਾਂ ਇਸ ਕੰਮ 'ਤੇ ਲੱਗ ਹੀ ਜਾਣਗੇ, ਹੈ ਨਾ। ਉਹ ਤਿੰਨ ਸਾਲ 'ਚ, ਤਿੰਨ ਸਾਲ ਦਾ ਜਿਹੜਾ ਸਮਾਂ ਹੁੰਦਾ ਹੈ, ਕੋਈ ਵੀ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਪਹਿਲੇ ਸਾਲ ਕਿਸੇ ਨੂੰ ਕੋਈ ਅਹੁਦਾ ਨਹੀਂ ਦਿੰਦਾ, ਸਮਝ ਗਏ ਨਾ। ਉਹ ਇੱਕ ਦੋ ਬੰਦਿਆਂ ਨੂੰ ਐਡਜਸਟ ਕਰਨਾ, ਉਦੋਂ ਬਾਅਦ ਉਹ ਟਰਕਾਈ ਜਾਂਦਾ ਹੈ, ਡੇਢ ਦੋ ਸਾਲ ਉਹ ਇਸ ਤਰ੍ਹਾਂ ਹੀ ਕੱਢ ਲੈਂਦਾ, ਫਿਰ ਕਹਿੰਦੇ ਕੁਝ ਚੋਣ ਆ ਗਈ, ਚੋਣਾਂ ਤੋਂ ਬਾਅਦ ਐਡਜਸਟ ਕਰਾਂਗੇ। ਇਸ ਤਰ੍ਹਾਂ ਦੋ ਢਾਈ ਸਾਲ ਹਰੇਕ ਚੀਫ ਮਿਨਿਸਟਰ ਦੀ ਆਪਣੀ ਸਿਆਸਤੀ ਹੁੰਦੀ ਹੈ, ਸਟ੍ਰੈਟਜੀ ਹੁੰਦੀ ਹੈ। ਕੈਪਟਨ ਸਾਹਿਬ ਨੇ ਟਰਕਾਤਾ ਨਾ, ਮਤਲਬ ਨਹੀਂ ਟਰਕਾਉਣ ਦੀ, ਕੈਪਟਨ ਸਾਹਿਬ ਦੀ ਗੱਲ ਜੇ ਪਾਰਟੀਕੁਲਰ ਨਾ ਆਪਾਂ ਨਾ ਕਰੀਏ, ਆਪਾਂ ਮੈਂ ਇਹ ਜਿਹੜਾ ਮੇਰਾ 30-40 ਸਾਲ ਦਾ ਤਜਰਬਾ ਹੈ, ਮੈਂ ਦੇਖਿਆ ਕਿ ਹਰੇਕ ਮੁੱਖ ਮੰਤਰੀ ਦੀ ਕੋਸ਼ਿਸ਼ ਹੁੰਦੀ ਹੈ ਕਿ ਦੋ ਢਾਈ ਸਾਲ ਪਹਿਲਾਂ ਬੰਦਿਆਂ ਨੂੰ ਆਏ ਲਮਕਾਈ ਜਾਓ, ਤੈਨੂੰ ਜ਼ਿਲ੍ਹਾ ਪ੍ਰੀਸ਼ਦ ਲਾਵਾਂਗੇ, ਤੈਨੂੰ ਬਲਾਕ ਸੰਮਤੀ ਲਾਵਾਂਗੇ, ਤੈਨੂੰ ਫਲਾਣੇ ਥਾਂ ਲਾਵਾਂਗੇ। ਇਸ ਤਰ੍ਹਾਂ ਕਰਕੇ ਉਹ ਦੋ ਢਾਈ ਸਾਲ ਕੱਢ ਲੈਂਦੇ ਨੇ, ਉਸ ਤੋਂ ਬਾਅਦ ਫਿਰ ਪੋਲੀਟੀਕਲ ਐਡਜਸਟਮੈਂਟਾਂ ਸ਼ੁਰੂ ਹੁੰਦੀਆਂ ਨੇ। ਤੋ ਮੇਰਾ ਖਿਆਲ ਹੈ ਕਿ ਜੇ ਫਰਜ਼ ਕਰੋ ਕੱਲ੍ਹ ਨੂੰ ਪੱਟੀ ਸਾਹਿਬ ਚੈਲੇਂਜ ਵੀ ਕਰਦੇ ਨੇ ਇਸ ਕਾਨੂੰਨ, ਮਤਲਬ ਜਦੋਂ ਇਹ ਆਰਡੀਨੈਂਸ ਜਾਰੀ ਹੁੰਦਾ ਹੈ, ਆਰਡੀਨੈਂਸ ਤੋਂ ਬਾਅਦ ਇਹ ਕਾਨੂੰਨ ਐਕਟ ਬਣਦਾ ਹੈਗਾ, ਤਾਂ ਜਦੋਂ ਉਹਨੂੰ ਚੈਲੇਂਜ ਕਰਨਗੇ ਤਾਂ ਦੋ ਢਾਈ ਸਾਲ ਦਾ ਸਮਾਂ ਵੈਸੇ ਹੀ ਲੱਗ ਜਾਏਗਾ ਇਸ 'ਤੇ, ਉਹ ਤੱਕ ਨਵੀਂ ਕੀਂਹ ਦਾ ਆਪਣਾ ਅਗਲੀ ਚੋਣ ਦਾ ਸਮਾਂ ਆ ਜਾਏਗਾ। ਸੋ ਇਸ ਤਰ੍ਹਾਂ ਇਹ ਸਮਾਂ ਇਸ ਤਰ੍ਹਾਂ ਹੀ ਲੰਘ ਜਾਏਗਾ ਮੇਰਾ ਖਿਆਲ। ਪੱਟੀ ਸਾਹਿਬ, ਸਮਾਂ ਟਪਾਇਆ ਜਾ ਰਿਹਾ। ਇਹ ਬਿਲਕੁਲ ਠੀਕ ਹੈ, ਸਮਾਂ ਟਪਾਇਆ ਜਾ ਰਿਹਾ। ਅਗਰ ਜੇ ਮੈਂ ਆਪਣਾ ਪਾਸਟ ਐਕਸਪੀਰੀਅੰਸ ਦੱਸਾਂ, ਜਿਹੜੀ ਪਹਿਲੀ ਬਾਦਲ ਗੌਰਮੈਂਟ ਆਈ ਸੀਗੀ ਕੰਟੀਨਿਊਸਲੀ, ਉਸ ਤੋਂ ਬਾਅਦ ਦੂਸਰੀ ਵਾਰੀ ਬਣੀ, ਮੈਂ ਦੋਨਾਂ ਗੌਰਮੈਂਟਸ 'ਤੇ ਜਿਹੜੇ CPSC ਉਹ ਚੈਲੇਂਜ ਕੀਤੇ ਸੀ। ਔਰ ਕਈ ਵਾਰੀ ਸਮਾਂ ਟਪਾਉਣ ਵਾਲੀ ਗੱਲ ਦੇ ਵਿੱਚ ਇਹ ਗੱਲ ਆ ਗਈ, ਜਿਹੜੀ ਪਹਿਲੀ ਗੌਰਮੈਂਟ ਦੇ ਚੀਫ ਪਾਰਲੀਮੈਂਟਰੀ ਸੈਕਟਰੀ ਸੀ ਬਾਦਲ ਗੌਰਮੈਂਟ ਦੇ, ਉਹਨਾਂ ਦਾ ਇਹ ਕਹਿ ਕੇ ਹਾਈਕੋਰਟ ਨੇ ਨਿਪਟਾਰਾ ਕਰ ਦਿੱਤਾ ਵੀ ਇਹ ਰਿਟ ਐਂਡ ਫ੍ਰੈਕਚਰਸ ਹੋ ਗਈ ਹੈ ਕਿਉਂਕਿ ਹੁਣ ਸਰਕਾਰ ਨਹੀਂ ਰਹੀ। ਮੈਂ ਉਹਦੇ ਉੱਤੇ ਫਿਰ ਮੁੱਦਾ ਉਠਾਇਆ ਹੋਇਆ ਵੀ ਇਹਨਾਂ ਨੇ ਬੈਨੀਫਿਟਸ ਲਏ ਹੈ ਔਰ ਇਹਨਾਂ ਦਾ ਜੋ ਵੀ ਬੈਨੀਫਿਟਸ ਹੈ ਇਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾਏ ਔਰ ਜੋ ਵੀ ਇਹਨਾਂ ਦੇ ਪੈਨਸ਼ਨਰੀ ਬੈਨੀਫਿਟਸ ਹੈ ਉਹ ਇਹਨਾਂ ਦੇ ਸੀਜ਼ ਕੀਤੇ ਜਾਣ। ਦੂਜੀ ਚੀਜ਼ ਇਹ ਹੈ ਵੀ ਗੱਲ ਦੇ ਵਿੱਚੋਂ ਗੱਲ ਨਿਕਲਦੀ ਹੈ, ਸੁਣਵਾਈ ਹੋ ਰਹੀ ਹੈ ਜੀ, ਦੇਖੋ ਇਹ ਰਸਤਾ ਕਿੱਧਰ ਨੂੰ ਜਾਂਦਾ, ਲੇਕਿਨ ਮਾਮਲਾ ਅਜੇ ਪੈਂਡਿੰਗ ਹੈ, ਲੰਬਿਤ ਹੈ ਔਰ ਪਾਈਪਲਾਈਨ ਵਿੱਚ ਹੈ। ਫਿਰ ਜੇ ਸਮਾਂ ਟਪਾਉਣ ਦੀ ਗੱਲ ਹੈ, ਫਿਰ ਤਾਂ ਕਾਨੂੰਨੀ ਪ੍ਰਕਿਰਿਆ 'ਤੇ ਵੀ ਸਵਾਲ ਹੈ ਨਾ, ਵੀ ਸਾਡੇ ਅਦਾਲਤਾਂ ਦੇ ਵਿੱਚ ਕੇਸ ਇਹ ਨਹੀਂ ਤਾਂ ਲਟਕਦੇ ਕਿਉਂ? ਇਹ ਬਿਲਕੁਲ ਠੀਕ ਗੱਲ ਹੈ, ਕਾਨੂੰਨੀ ਪ੍ਰਕਿਰਿਆ ਦੇ ਉੱਤੇ ਸਵਾਲ ਹੈ। ਅਗਰ ਜੇ ਅਸੀਂ ਇਹ ਦੇਖਿਆ ਜਾਏ, ਸਾਡੀਆਂ ਕਈ ਮਾਨਯੋਗ ਅਦਾਲਤਾਂ ਐਸੀਆਂ ਨੇ ਦੇਸ਼ ਦੀਆਂ ਜਿਨ੍ਹਾਂ ਨੇ ਬਹੁਤ ਛੇਤੀ ਕਾਰਵਾਈ ਕੀਤੀ ਹੈ ਔਰ ਈਵਨ ਸਟੇਅ ਤੱਕ ਲਾਗੂ ਕਰ ਦਿੱਤਾ। ਹੁਣ ਮੈਂ ਰੀਸੈਂਟਲੀ ਪੰਜਾਬ ਦੀ ਜਿਹੜੀ ਹੈ ਐਕਸਪੈਂਸ਼ਨ ਜਿਹੜੀ ਹੋਈ ਹੈ ਮੰਤਰੀਆਂ ਦੀ, ਸਾਈਜ਼ ਆਫ ਮਿਨਿਸਟਰਸ, ਉਹਦੇ ਉੱਤੇ ਚੈਲੇਂਜ ਕੀਤੀ ਹੈ ਔਰ ਉਹ ਇਸ ਵੇਲੇ ਫਾਈਨਲ ਆਰਗੂਮੈਂਟਸ ਦੇ ਉੱਤੇ ਹੈ। ਜੁਲਾਈ ਦੀ ਉਹਦੀ ਡੇਟ ਹੈ, ਅਗਰ ਜੇ ਉਹਦੇ ਉੱਤੇ ਫੈਸਲਾ ਹੋ ਜਾਂਦਾ ਹੈ ਤਾਂ ਉਹਦੇ ਉੱਤੇ ਮਾਨਯੋਗ ਹਾਈਕੋਰਟ ਕੀ ਕਰਦੀ ਹੈ, ਅਗਰ ਜੇ ਪੰਜਾਬ ਗੌਰਮੈਂਟ ਜਾਂ ਹਰਿਆਣਾ ਗੌਰਮੈਂਟ ਦੋਨੋਂ ਹੀ ਉਹਦੇ ਪਾਰਟੀ ਨੇ, ਦੋਨਾਂ ਨੇ ਆਪਣੀਆਂ ਆਰਗੂਮੈਂਟਸ ਰੇਜ਼ ਕਰ ਦਿੱਤੀਆਂ ਜਾਂ ਜੋ ਵੀ ਅੱਗੋਂ ਫੈਸਲਾ ਆਉਂਦਾ ਹੈ ਉਹਦੇ ਉੱਤੇ ਜੇ ਉਹ ਆਪਣੀ ਕੁਰੈਕਸ਼ਨ ਕਰ ਦਿੰਦੇ ਆ, ਤਾਂ ਮੈਂ ਮਾਨਯੋਗ ਹਾਈਕੋਰਟ ਨੂੰ ਅਦਾਲਤ ਵਿੱਚ ਇਹ ਬੇਨਤੀ ਕੀਤੀ ਸੀ ਓਪਨ ਕੋਰਟ 'ਚ, ਮੈਂ ਰਿਟ ਵਾਪਸ ਲੈਣ ਲਈ ਤਿਆਰ ਹਾਂ, ਇਹਨਾਂ ਨੂੰ ਇਹ ਕਹੋ ਆਪਣੇ ਮੰਤਰੀਆਂ ਕੈਬਨਿਟ ਸਾਈਜ਼ ਜਿਹੜਾ ਉਹ ਕਰੈਕਟ ਕਰ ਲੈਣ। ਲੇਕਿਨ ਕਿਸੇ ਵੀ ਸਰਕਾਰ ਨੇ, ਨਾ ਪੰਜਾਬ ਨੇ ਨਾ ਹਰਿਆਣਾ ਨੇ, ਅਜਿਹੀ ਕਰਨ ਦੀ ਨਾ ਜ਼ਰੂਰਤ ਕੀਤੀ ਨਾ ਜ਼ਰੂਰਤ ਦਿਖਾਈ, ਅਤੇ ਮੇਰਾ ਖਿਆਲ ਹੈ ਵੀ ਅਦਾਲਤ ਤੋਂ ਫੈਸਲਾ ਆਉਣਾ ਨਿਸ਼ਚਿਤ ਹੈ, ਅਦਾਲਤ ਤੋਂ ਫੈਸਲਾ ਆਉਣਾ ਨਿਸ਼ਚਿਤ ਹੈ। ਮਿੱਤਲ ਸਾਹਿਬ, ਹੁਣ ਇਹ ਤਾਂ ਵਿਧਾਨ ਸਭਾ 'ਚ ਮੁੱਦਾ ਚੁੱਕਣਗੇ, ਇਹਨਾਂ ਦੇ ਲੀਡਰ ਆਫ ਅਪੋਜੀਸ਼ਨ ਨੇ ਗੱਲ ਕਹੀ ਹੈ, ਤੁਸੀਂ ਵਿਧਾਨ ਸਭਾ 'ਚ ਮੁੱਦਾ ਚੁੱਕੋਗੇ ਕਿ ਨਹੀਂ ਚੁੱਕ ਸਕਦੇ? ਨਹੀਂ, ਹਾਲੇ ਤਾਂ ਵਿਧਾਨ ਸਭਾ ਦੇ ਵਿੱਚੋਂ ਇਹ ਕਾਨੂੰਨ ਆਏਗਾ ਉੱਥੇ ਜਦੋਂ ਜਿਹੜਾ ਸੈਸ਼ਨ ਦੇ ਦੌਰਾਨ ਇਹ ਲਾਅ ਬਣਾਉਣ ਵਾਸਤੇ ਪਾਰਲੀਮੈਂਟ ਵਿਧਾਨ ਸਭਾ ਦੇ ਵਿੱਚ ਹੀ ਆਏਗਾ ਨਾ, ਵਿਧਾਨ ਸਭਾ ਦੇ ਵਿੱਚ ਜਦੋਂ ਇਸ਼ੂ ਆਏਗਾ, ਜਦੋਂ ਇਹ ਹਾਲੇ ਤੱਕ ਕੈਬਨਿਟ ਨੇ ਅਪਰੂਵਲ ਦਿੱਤੀ ਹੈ, ਕੈਬਨਿਟ ਦੀ ਅਪਰੂਵਲ ਤੋਂ ਬਾਅਦ ਇਹਨਾਂ ਨੂੰ ਜੇ ਆਰਡੀਨੈਂਸ ਵੀ ਲਿਆਉਂਦੇ ਹੈ ਤਾਂ ਵੀ ਵਿਧਾਨ ਸਭਾ 'ਚ ਲਿਆ ਕੇ ਕਾਨੂੰਨ ਤਾਂ ਪਾਸ ਕਰਨਾ ਪਏਗਾ, ਜਦੋਂ ਕਾਨੂੰਨ ਪਾਸ ਹੋਣ ਵਾਸਤੇ ਆਏਗਾ ਉੱਥੇ ਇਹ ਮੁੱਦਾ ਅਸੀਂ, ਅਤੇ ਫਿਰ ਉਹ ਤੁਹਾਨੂੰ ਤਾਂ ਕਹਿਣਗੇ ਤੁਸੀਂ ਕਿਉਂ ਬੋਲਦੇ ਪਏ ਹੋ, ਤੁਸੀਂ ਤਾਂ ਆਪ ਇੱਦਾਂ ਕਰਦੇ ਰਹੇ ਹੋ, ਫਿਰ ਕਿਵੇਂ ਕਰੋਗੇ? ਕਿਉਂਕਿ ਉਹਨਾਂ ਦਾ ਤਾਂ ਮਸਲਾ ਦਿੱਲੀ ਵਾਲਾ ਜਾਣਾ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਕਿ ਕਹਿ ਸਕਦੇ ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਪੈਂਦਾ। ਨਹੀਂ, ਇਸ ਤਰ੍ਹਾਂ ਸਭੇ ਚੱਲਦਾ ਜਦੋਂ, ਨਹੀਂ ਇਸ ਤਰ੍ਹਾਂ ਨਹੀਂ, ਜਦੋਂ ਡਿਸਕਸ਼ਨ ਹੁੰਦੀ ਹੈ ਤਾਂ ਡਿਸਕਸ਼ਨ ਮੁੱਦੇ 'ਤੇ ਹੋਣੀ ਹੈ, ਡਿਸਕਸ਼ਨ ਮੁੱਦੇ 'ਤੇ ਹੋਣੀ ਹੈ। ਇਹ ਨਹੀਂ ਹੈ ਕਿ ਤੁਸੀਂ ਕੀ ਹੋਇਆ ਕੀ ਨਹੀਂ ਹੋਇਆ, ਇਸ ਤਰ੍ਹਾਂ ਤਾਂ ਜੇ ਕਾਂਗਰਸ ਦੀਆਂ ਅਸੀਂ ਪਿਛਲੀਆਂ ਕਾਰਵਾਈਆਂ ਦੇਖਣ ਲੱਗੀਏ ਤਾਂ ਫਿਰ ਤਾਂ ਕਾਂਗਰਸ ਕਿਸੇ ਵੀ ਮੁੱਦੇ 'ਤੇ ਪਾਰਲੀਮੈਂਟ ਦੇ ਵਿੱਚ ਅੱਜ ਕਾਂਗਰਸ ਰੌਲਾ ਪਾਉਂਦੀ ਹੈ ਸੈਂਟਰ ਦੀ ਸਰਕਾਰ ਵੇਲੇ, ਬਹੁਤ ਸਾਰੇ ਮੁੱਦਿਆਂ 'ਤੇ ਰੌਲਾ ਪਾਉਂਦੀ ਹੈ, ਤਾਂ ਫਿਰ ਅਸੀਂ ਵੀ ਉਹਨਾਂ ਨੂੰ ਕਹੀ ਤੁਸੀਂ ਤਾਂ ਬੋਲ ਹੀ ਨਹੀਂ ਸਕਦੇ ਕਿਉਂਕਿ ਤੁਸੀਂ ਇਹ ਕੰਮ ਕਰਦੇ। ਜਿਹੜਾ ਇਸ਼ੂ ਜਦੋਂ ਆਏਗਾ ਤਾਂ ਇਸ਼ੂ ਦੀ ਲੀਗੈਲਿਟੀ ਦੇ ਉੱਤੇ ਡਿਸਕਸ਼ਨ ਹੋਏਗੀ, ਇਸ਼ੂ ਦੇ ਲਾਭ ਔਰ ਹਾਨੀ ਦੇ ਉੱਤੇ ਡਿਸਕਸ਼ਨ ਹੋਏਗੀ, ਅਸੀਂ ਉਸ ਦੇ ਉੱਤੇ ਡਿਸਕਸ਼ਨ ਕਰਾਂਗੇ। ਜੀ, ਇੱਥੇ ਇੱਕ ਗੱਲ ਮੈਂ ਚੇਤਾ ਦਿਆਂ, ਜਿੰਨੇ ਵੀ ਬਿੱਲ ਪਾਸ ਹੁੰਦੇ ਨੇ ਭਾਵੇਂ ਪੰਜਾਬ ਅਸੈਂਬਲੀ ਦੇ ਜਾਂ ਹਰਿਆਣਾ ਅਸੈਂਬਲੀ ਦੇ, ਉਹ ਸਿਰਫ 10 ਮਿੰਟਾਂ ਜਾਂ 20 ਮਿੰਟਾਂ 30-40 ਬਿੱਲ ਪਾਸ ਹੋ ਜਾਂਦੇ ਆ ਔਰ ਕੋਈ ਡਿਬੇਟ ਨਹੀਂ ਹੁੰਦੀ, ਬਿਲਕੁਲ ਠੀਕ ਕਹਿ ਰਹੇ ਹੋ।
ਮੁੱਦਾ ਡਿਸਕਸ਼ਨ ਦਾ ਹੈ। ਡਿਸਕਸ਼ਨ ਕਰਾਂਗੇ ਤਾਂ ਡਿਸਕਸ਼ਨ ਦੇ ਨਾਲ ਸਾਰੀਆਂ ਚੀਜ਼ਾਂ ਰਿਕਾਰਡ ਤੇ ਆਣਗੀਆਂ, ਪਬਲਿਕ ਦੇ ਵਿੱਚ ਆਣਗੀਆਂ। ਠੀਕ ਹੈ, ਦੇਖੋ ਉੱਥੇ ਗੱਲ ਇਹ ਹੁੰਦੀ ਹੈ ਕਿ ਸਪੀਕਰ ਸਾਹਿਬ ਕਹਿੰਦੇ ਨੇ ਕਿ ਕਿਸੇ ਨੇ ਬੋਲਣਾ ਉੱਠ ਕੇ ਬੋਲੋ। ਆਮ ਤੌਰ 'ਤੇ ਕੀ ਕਰਦੇ ਨੇ MLA ਸਾਹਿਬਾਨ, ਆਪੋਜੀਸ਼ਨ ਪਾਰਟੀ ਦਾ ਰੋਲ ਹੁੰਦਾ ਕਿ ਉੱਥੇ ਉੱਠ ਕੇ ਬੋਲੇ ਅਤੇ ਆਪੋਜੀਸ਼ਨ ਦਾ ਲੀਡਰ ਆਪਣੇ ਬੰਦਿਆਂ ਨੂੰ ਕਹੇ ਕਿ ਤੁਸੀਂ ਇਸ 'ਤੇ ਤਿਆਰੀ ਕਰਕੇ ਆਉਣੀ ਹੈ, ਆਪਣੇ ਵਕੀਲਾਂ ਨਾਲ ਕੰਸਲਟ ਕਰੋ, ਹੋਰਾਂ ਨਾਲ ਕਰੋ ਲੀਗਲ। ਆਮ ਤੌਰ 'ਤੇ ਇਹ ਦੇਖਿਆ ਗਿਆ ਕਿ ਆਪੋਜੀਸ਼ਨ ਪਾਰਟੀ ਵਾਲੇ ਵੀ ਉੱਥੇ ਚੁੱਪ ਕਰਕੇ ਹੀ ਬਹਿ ਜਾਂਦੇ ਨੇ। ਬਹੁਤ ਸਾਰੇ ਫਰਜ਼ ਕਰੋ, ਇੱਕ ਮੈਂ ਤੁਹਾਨੂੰ MLA ਦਾ ਨਾਮ ਲੈਣਾ, ਹਰਦੇਵ ਸਿੰਘ ਅਰਸ਼ੀ ਸੀ, ਹਰਦੇਵ ਅਰਸ਼ੀ ਸੀਗੇ ਜਿਹੜੇ ਕਿ ਹਮੇਸ਼ਾ ਭਾਗ ਲੈਂਦੇ ਸੀਗੇ, ਬੜੇ ਨੁਕਤੇ ਉਠਾਉਂਦੇ ਸੀਗੇ ਉਹ, ਅਤੇ ਉਹ ਕਈ ਵਾਰੀ ਸਰਕਾਰ ਨੂੰ ਮਜਬੂਰ ਕਰਦੇ ਸੀ ਕਿ ਰੀਥਿੰਕ ਕਰੇ ਉਸ ਬਿੱਲ ਬਾਰੇ। ਪਰ ਮੈਂ ਦੇਖਿਆ ਕਿ ਹੁਣ ਅਜਿਹਾ ਹਾਲ ਹੋ ਗਿਆ ਪਿਛਲੇ 15-20 ਸਾਲ ਤੋਂ ਕਿ ਹੁਣ MLA ਜੈਸ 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 ਕਰਕੇ ਹਾਂ ਪੱਖ ਦੀ ਜਿੱਤ ਹੋ ਕੇ ਸਾਰਾ ਬਿੱਲ ਪਾਸ ਹੋ ਗਿਆ, ਹਾਂ ਪੱਖ ਦੀ ਜਿੱਤ, ਸਾਰਾ ਬਿੱਲ ਪਾਸ ਹੋ ਗਿਆ। ਸਤਵੀ ਵਾਲੀਆ, ਮੈਨੂੰ ਹਜੇ ਤੱਕ ਇਹ ਜਵਾਬ ਨਹੀਂ ਮਿਲਿਆ ਵੀ ਇਸ ਨਾਲ ਖਜ਼ਾਨੇ 'ਤੇ ਕਿੰਨਾ ਬੋਝ ਪਊਗਾ, ਮਿਲ ਸਕਦਾ? ਦੇਖੋ ਖਜ਼ਾਨਾ ਤਨਖਾਹ ਤਾਂ ਦੇਣ ਨੂੰ ਹੈ ਨਹੀਂ ਨਾ ਕੋਲ, ਪਰ ਗੱਲ ਉਹੀ ਹੈ ਕਿ ਬਿਲਕੁਲ ਗਲਤ ਪਹਿਲਾਂ ਨਾ ਦੇਖੇ, ਮਿਸ ਕੋਟ ਕਰ ਹਰ ਗੱਲ ਨੂੰ, ਕਿਸਾਨ ਖੁਦਕੁਸ਼ੀ ਕਿਸ਼ਤ ਉੱਤੇ ਮੇਰੀ ਰਿਟ ਪੈਂਡਿੰਗ ਹੈ ਔਰ ਅਜੇ ਤੱਕ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ। ਦੇ ਦੋ ਜਵਾਬ, ਰੇਟੀ ਬੜੀਆਂ ਪਈਆਂ ਹੈਗੀਆਂ। ਸੁਖਦੇਵ ਜੀ, ਮੇਰੇ ਨਾ ਘੱਟ ਤੋਂ ਘੱਟ 8-9 ਕਲਾਇੰਟ ਜਿਹੜੇ ਆ ਪੰਜਾਬ ਗਵਰਨਮੈਂਟ ਤੋਂ ਹੈ, ਪੰਜਾਬ ਗਵਰਨਮੈਂਟ ਨੌਕਰੀਆਂ ਕਰਦੇ ਆ, ਔਰ ਕਈ ਵਾਰ ਫੀਸ ਦੀ ਗੱਲ ਹੁੰਦੀ ਹੈ ਨਾ, ਉਹ ਕਹਿੰਦੇ ਵਕੀਲ ਸਾਹਿਬ 15-16 ਤਰੀਕ ਤੱਕ ਰੁਕ ਜਾਓ, ਸਾਨੂੰ ਜਿਹੜੀ ਤਨਖਾਹ 14-15 ਤਰੀਕ ਨੂੰ ਪੈਂਦੀ ਔਖੇ ਸੌਖੇ ਜਿਹੇ ਹੋ ਕੇ, ਕਿਉਂਕਿ ਇਹਨਾਂ ਨੇ ਕੈਟਾਗਰੀ ਜੀ ਬਣਾਤੀ ਹੈ ਵੀ ਇਸ ਕੈਟਾਗਰੀ ਨੂੰ ਪਹਿਲਾਂ ਪਊਗੀ, ਫਿਰ ਸੈਕਿੰਡ, ਫਿਰ ਥਰਡ, ਫਿਰ ਫਿਫਥ, ਮਤਲਬ ਜਿਹੜੇ ਜਿਹੜੇ ਬੰਦੇ ਨੂੰ 2-3 ਤਰੀਕ ਨੂੰ ਤਨਖਾਹ ਪੈਣੀ ਚਾਹੀਦੀ ਹੈ, ਉਹਨੂੰ 14-15 ਤਰੀਕ ਤਨਖਾਹ ਨਹੀਂ ਪੈ ਰਹੀ। ਹੁਣ ਨੈਚੁਰਲੀ ਖਜ਼ਾਨੇ 'ਤੇ ਬਹੁਤ ਤਾਂ ਪਏਗਾ, ਹਾਂ ਡਰ ਮੈਨੂੰ ਇਸ ਚੀਜ਼ ਦਾ ਹੈਗਾ ਕਿ ਕੈਪਟਨ ਸਾਹਿਬ ਨੇ ਜਿਵੇਂ 2400 ਰੁਪਏ ਟੈਕਸ ਲਾ ਤਿਆ ਉਹਦੇ ਇਨਕਮ ਟੈਕਸ ਵਾਲਿਆਂ 'ਤੇ, ਬਿਜਲੀ ਦੇ ਬਿੱਲ ਫਿਰ ਵਧਾ ਤੇ, ਕੋਈ ਨਵਾਂ ਟੈਕਸ ਹੁਣ ਮੈਨੂੰ ਲੱਗਦਾ ਕੈਪਟਨ ਸਾਹਿਬ ਫਿਰ ਇੰਟਰੋਡਿਊਸ ਕਰਨਗੇ, ਇਹ ਜਿਹੜੇ ਨਵੇਂ ਚੇਅਰਮੈਨ ਲਾਣਗੇ ਆਫ ਯੋਰ ਪ੍ਰੋਫਿਟ ਜਿਹਨਾਂ ਦੇਣਗੇ, ਇਹਨਾਂ ਨੂੰ ਪੈਸਾ ਇਕੱਠਾ ਕਰਨ ਵਾਸਤੇ, ਮੈਨੂੰ ਡਰ ਹੁਣ ਸਿਰਫ ਇਸ ਚੀਜ਼ ਦਾ ਹੈ। ਤੇ ਸੁਖਦੇਵ ਜੀ, ਜੇ ਕੋਈ ਇੱਦਾਂ ਕੁਝ ਕਰਨਾ ਹੈ ਨਾ, ਤਾਂ ਮੇਰੇ ਹਿਸਾਬ ਨਾਲ ਚਾਹੇ ਤੁਸੀਂ ਆਫ ਯੋਰ ਪ੍ਰੋਫਿਟ ਵਾਲਾ ਰੋਕ ਲਓ, ਪਬਲਿਕ ਦੇ ਬੋਝ ਨਾ ਪਾ ਦਿਓ ਕਿਤੇ। ਰੋਪੜ ਸਾਹਿਬ ਕੋਲ ਹੱਥ ਚੱਕੇ ਤੁਸੀਂ ਹੁਣ, ਇਹ ਗੱਲ ਕਹਿ ਰਹੇ ਹੈ ਨਾ ਤਨਖਾਹਾਂ ਦੀ ਗੱਲ, ਮੈਂ ਤਾਂ ਤਨਖਾਹਾਂ ਦੀ ਗੱਲ ਦਾ ਜਵਾਬ ਦੇ ਰਿਹਾ ਸੀ, ਇੱਕ ਰਮਸਾ ਟੀਚਰਸ ਦੀ ਤਨਖਾਹ ਤੋਂ ਬਿਨਾ ਕੋਈ ਤਨਖਾਹ ਕਿਸੇ ਦੀ ਪੈਂਡਿੰਗ ਨਹੀਂ। ਆਂਗਨਵਾੜੀ, ਆਂਗਨਵਾੜੀ ਦੀ ਕੋਈ ਪੈਂਡਿੰਗ ਨਹੀਂ, ਆਂਗਨਵਾੜੀ ਐਂਪਲੋਇਮੈਂਟ ਐਕਸਚੇਂਜ ਜਿਹੜਾ ਮੈਂ ਕਹਿੰਦਾ, ਐਂਪਲੋਇਮੈਂਟ ਐਕਸਚੇਂਜ ਤੇ ਮੇਰਾ ਕਲਾਇੰਟ ਨੂੰ ਸਾਰਾ ਇਨਕਮ ਮਿਲਦੀ ਹੈ, ਕਲਾਇੰਟ ਜਾ ਕੇ ਝੂਠਾ ਨਾ ਬੋਲੋ, ਮੈਂ ਤੁਹਾਨੂੰ ਉਹਦਾ ਖਜ਼ਾਨੇ ਦਾ ਰਿਕਾਰਡ ਚੈੱਕ ਕਰ ਲਓ। ਅੱਗੇ ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਇੱਕ ਰਮਸਾ ਟੀਚਰਸ ਦੀ, ਇੱਕ ਰਮਸਾ ਟੀਚਰ ਚਲੋ ਠੀਕ ਕਰੋ, ਲਾਸਟ ਕਮੈਂਟ ਢਾਲੀਵਾਲ ਸਾਹਿਬ, ਲਾਸਟ ਕਮੈਂਟ ਤੁਹਾਡੇ ਲੈਣੇ ਆ ਢਾਲੀਵਾਲ ਸਾਹਿਬ, ਮੈਨੂੰ ਦੱਸੋ ਵੀ ਮੀਡੀਆ ਚਰਚਾ ਕਰਦਾ ਆਦਰਸ਼ ਸਿਆਸਤ, ਅਸੀਂ ਫਜ਼ੂਲ ਦੀ ਚਰਚਾ ਕਰਦੇ ਹਾਂ, ਆਦਰਸ਼ ਸਿਆਸਤ ਨਾਲ ਕਹਿੰਦੇ ਬੇਈਮਾਨੀ ਹੋ ਗਈ, ਆਦਰਸ਼ ਸਿਆਸਤ ਹੈ ਕਿੱਥੇ? ਨਹੀਂ, ਜਿਹੜੀ ਚਰਚਾ ਕਰਦੇ ਹਾਂ ਅਸੀਂ ਇਹਦਾ ਨਤੀਜਾ ਕਦੇ ਨਾ ਕਦੇ ਜਾ ਕੇ ਠੀਕ ਨਿਕਲੇਗਾ। ਚਰਚਾ ਹੋਣੀ ਚਾਹੀਦੀ ਹੈ, ਇਸ਼ੂ ਉੱਠਣੇ ਚਾਹੀਦੇ ਨੇ, ਇਸ਼ੂਆਂ 'ਤੇ ਬਹਿਸ ਹੋਣੀ ਚਾਹੀਦੀ, ਤਾਂ ਹੀ ਨਿਤਾਰਾ ਹੁੰਦਾ ਇਸ਼ੂਆਂ ਦਾ, ਹੌਲੀ ਹੌਲੀ ਸਿਆਸਤ ਕਿਸੇ ਨਾ ਕਿਸੇ ਦਿਨ ਚੰਗੇ, ਇਹ ਯੂਰਪ 'ਚ ਇਹੀ ਹਾਲ ਸੀ, ਕੋਈ ਜ਼ਰੂਰੀ ਨਹੀਂ ਕਿ ਯੂਰਪ ਅੱਜ ਕੱਲ੍ਹ ਬਹੁਤ ਅਸਾਂ ਨੂੰ ਅੱਛਾ ਲੱਗਦਾ ਹੈ, ਮਾਡਲ ਸਟੇਟ ਲੱਗਦੀ ਹੈ, ਬਹੁਤ ਡਿਵੈਲਪਰ ਲੱਗਦੇ ਨੇ, ਉਹਨਾਂ ਨੇ ਜੋ ਕੁਛ ਕੀਤਾ ਦੁਨੀਆਂ ਵਿੱਚ ਉਹਦਾ ਕੋਈ ਅੰਤ ਨਹੀਂ ਹੈਗਾ, ਉਹਨੇ ਸਾਰੀ ਦੁਨੀਆਂ ਲੁੱਟੀ ਹੈ, ਸਾਰੀ ਦੁਨੀਆਂ ਕੁੱਟੀ ਹੈ, ਹੌਲੀ ਹੌਲੀ ਜਿਹੜੀਆਂ ਸਟੇਟਾਂ ਹੈ ਜਾਂ ਕੰਟਰੀ ਜਾਂ ਰਿਫੋਰਮ ਵੱਲ ਚਾਹੀਦੀਆਂ ਨੇ। ਪਰ ਜੇ ਕਰੋ ਕਿ ਜਦੋਂ ਆਮ ਆਦਮੀ ਪਾਰਟੀ ਦਾ ਦਿੱਲੀ ਵਿੱਚ ਉਭਾਰ ਉੱਠਿਆ, ਤਾਂ ਉਸ ਤੋਂ ਬਾਅਦ ਦੇਸ਼ ਵਿੱਚ ਕਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਆਪਣੇ ਸਟੈਂਡ ਬਦਲੇ, ਯਾਨੀ ਕਿ ਬਦਲੂਗਾ ਕੁਛ, ਬਦਲੇਗਾ ਚਰਚਾ ਬਦਲੇਗਾ। ਦੇਖੋ, ਮੈਂ ਆਪਣੇ ਵੱਲੋਂ ਪੂਰੀ ਐਫਰਟ ਕਰਦਾ ਵੀ ਜਿਹੜੇ ਵੀ ਲੋਕ ਨੇ ਸਾਡੇ ਭਾਰਤ ਦੇ ਜਾਂ ਪੰਜਾਬ ਦੇ, ਹਰਿਆਣਾ ਦੇ, ਚੰਡੀਗੜ੍ਹ ਦੇ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਨਾ ਹੋਵੇ ਕਿਸੇ ਤਰ੍ਹਾਂ ਵੀ, ਔਰ ਮੈਂ ਇਸ ਦੀ ਪਹਿਰੇਦਾਰੀ ਕਰਾਂ, ਮੈਂ ਕਿਸ ਤਰ੍ਹਾਂ ਕਰ ਸਕਦਾ, ਮੇਰੇ ਕੋਲ ਇੱਕ ਸਾਧਨ ਹੈ ਜਿੱਥੇ ਮੈਂ ਪਟੀਸ਼ਨ ਬਣਾ ਕੇ ਕੋਰਟ 'ਚ ਜਾ ਸਕਦਾ, ਔਰ ਆਪਣੀ ਜਿਹੜੀ ਵੀ ਮੇਰੇ ਕੋਲ ਥੋੜ੍ਹੀ ਬਹੁਤੀ ਵੀ ਕਾਬਲੀਅਤ ਹੈ ਉਸ ਦੇ ਮੁਤਾਬਕ ਮੈਂ ਆਪਣੇ ਪੰਜਾਬ ਦੇ ਲੋਕਾਂ ਲਈ ਜਾਂ ਹਰਿਆਣਾ ਦੇ ਲੋਕਾਂ ਲਈ, ਚੰਡੀਗੜ੍ਹ ਦੇ ਲੋਕਾਂ ਲਈ, ਜੋ ਵੀ ਉਹਨਾਂ ਦੇ ਹਿੱਤ ਦੀ ਗੱਲ ਹੁੰਦੀ ਹੈ ਮੈਂ ਜਾ ਕੇ ਕੋਰਟ ਦੇ ਵਿੱਚ ਰੱਖਦਾ, ਔਰ ਮੈਨੂੰ ਕਿਤੇ ਨਾ ਕਿਤੇ ਤਾਂ ਆਸ ਹੁੰਦੀ ਹੈ ਵੀ ਇੱਥੇ ਕਾਮਯਾਬੀ ਮਿਲੇਗੀ, ਔਰ ਮਿਲਦੀ ਵੀ ਹੈ। ਚਲੋ, ਬਹੁਤ ਧੰਨਵਾਦ ਪਟੀ ਸਾਹਿਬ ਤੁਹਾਡਾ, ਤਲੀਵਲ ਸਾਹਿਬ ਤੁਹਾਡਾ, ਸੁਰੇਸ਼ ਸਰੋਪਰ ਤੁਹਾਡਾ ਬਹੁਤ ਧੰਨਵਾਦ, ਮਿੱਤਲ ਸਾਹਿਬ ਤੁਹਾਡਾ ਬਹੁਤ ਧੰਨਵਾਦ, ਅਤੇ ਸਤਵੀਰ ਵਾਲੀਆ ਤੁਹਾਡਾ ਬਹੁਤ ਧੰਨਵਾਦ। ਦਰਸ਼ਕਾਂ ਲਈ ਮੈਂ ਜ਼ਰੂਰ ਦੱਸਣਾ ਚਾਹੂੰਗਾ ਕਿ ਹੋ ਸਕਦਾ ਕਿ ਇਹ ਸਿੱਧਾ ਸਿੱਧਾ ਮੁੱਦਾ ਤੁਹਾਨੂੰ ਨਾ ਜਚਿਆ ਹੋਵੇ, ਸਿੱਧਾ ਸਿੱਧਾ ਤੁਹਾਨੂੰ ਨਾ ਸਮਝ ਆਇਆ ਹੋਵੇ, ਪਰ ਅਸਲ ਵਿੱਚ ਇਹ ਤੁਹਾਡੀ ਜੇਬ 'ਤੇ ਹੀ ਬੋਝ ਪੈਣ ਵਾਲਾ ਹੈਗਾ, ਇਸ ਲਈ ਇਸ ਵਿਸ਼ੇ ਨੂੰ ਤੁਹਾਨੂੰ ਵੀ ਸਮਝਣਾ ਚਾਹੀਦਾ ਹੈਗਾ। ਇਸ ਲਈ ਅਸੀਂ ਕੋਸ਼ਿਸ਼ ਕੀਤੀ ਹੈ ਕਿ ਚਰਚਾ ਕੀਤੀ ਜਾਵੇ, ਤੁਹਾਨੂੰ ਪਤਾ ਲੱਗੇ ਕੁਰਸੀ ਲਈ ਤੁਹਾਡੇ ਨੁਮਾਇੰਦੇ ਕਿਹੜੀ ਖੇਡ ਖੇਡਦੇ ਹੈਗੇ ਆ, ਅਤੇ
ਉਹ ਖੇਡ ਹੈ ਜਿਹੜੀ ਉਹ ਰੁਕੇ ਕਿਵੇਂ, ਖੇਡ ਚੱਲਦੀ ਰਹੇਗੀ, ਖੇਡ ਬੰਦ ਹੋ ਸਕਦੀ ਹੈ? ਧਾਲੀਵਾਲ ਸਾਹਿਬ ਨੂੰ ਉਮੀਦ ਹੈਗੀ ਹੈ, ਮੈਂ ਵੀ ਉਮੀਦ ਕਰਦਾ ਕਿ ਖੇਡਾਂ ਬਦਲਣਗੀਆਂ, ਪਾਲੇ ਬਦਲਣਗੇ। ਬਹੁਤ ਧੰਨਵਾਦ।